क्या आजकल की पीढ़ी जी इंडिया तो आ रही है आलसी हो गई है? 100% I agree. ਪਹਿਲੇ ਮੰਥ ਆ ਕੇ ਲੋਕੀ ਐਕਸਪੈਕਟ ਕਰਦੇ ਸੀ ਅਸੀਂ ਇੰਡੀਆ ਤੋਂ ਆਇਆ ਸਾਡੀ ਸੇਵਾ ਕਰੋ। ਮੰਗਣ ਨਾਲੋਂ ਬੈਟਰ ਹੈ ਕਿ ਤੁਸੀਂ ਆਪਣਾ ਕੰਮ ਕਰੋ। ਤੇ ਕੈਨੇਡਾ ਦੀ ਪਹਿਲੀ ਰਾਤ ਪੀਜ਼ਾ ਸਟੋਰ ਸੀ। ਕੈਨੇਡਾ ਵਰਗੀ ਇੰਨੀ ਅੱਛੀ ਕੰਟਰੀ ਹੈ, ਤੁਸੀਂ ਜਿੰਨਾ ਮਰਜ਼ੀ ਕੰਮ ਕਰ। ਸਭ ਤੋਂ ਵੱਡਾ ਸੈਕਰੀਫਾਈਸ ਕੀ ਸੀ? ਮਾਂ ਦਾ ਵਿਛੋੜਾ ਸੀ। ਜਿਹੜੇ ਕੁਝ ਨਹੀਂ ਲੈ ਕੇ ਆਏ ਸੀ ਉਹ ਬਹੁਤ ਅੱਗੇ ਵੱਧ ਗਏ। ਕੈਨੇਡੀਅਨ ਬੈਂਕਸ ਦੇ ਮੈਨੇਜਰ ਇੰਡੀਅਨ ਹੈ। ਤੁਸੀਂ ਜੇ ਬੱਚੇ ਆਪਣੇ ਅੱਛੇ ਨਿਕਾਲਨੇ ਹੈ ਤਾਂ ਉਹਦਾ ਫਲੋ ਪੈਸਿਆਂ ਦਾ ਦੇਣਾ ਬੰਦ ਕਰ। ਤੇ ਜਦੋਂ ਮੈਂ ਸੋਚਿਆ ਕਿ ਮੈਂ ਆਪਣੀ ਮਾਂ ਨੂੰ ਹੁਣ ਐਸ਼ ਕਰਾਵਾਂਗਾ ਤੇ ਮਾਂ ਚਲੀ ਗਈ। ਕੀ ਟਾਈਮ ਸੀ ਇਸ ਤੋਂ ਔਖਾ ਕੋਈ ਟਾਈਮ ਦੇਖਿਆ ਜ਼ਿੰਦਗੀ 'ਚ? ਇਸ ਤੋਂ ਔਖਾ ਇੱਦਾਂ ਲੱਗਦਾ ਸੀ ਕਿ ਬਸ ਮਾਂ ਹੈਗੀ ਹੈ ਤੇ ਦੁਨੀਆ ਹੈਗੀ ਹੈ, ਮਾਂ ਨਹੀਂ ਹੈ ਤੇ ਦੁਨੀਆ ਖਤਮ। ਕਿਤੇ ਨਾ ਕਿਤੇ ਕੈਨੇਡਾ ਮੂਵ ਰਿਗਰੈਟ ਹੋਇਆ। ਹਾਂਜੀ ਬਹੁਤ। But isn't it a very big price to pay? ਪਰ ਤੁਸੀਂ ਕਰੋ ਕੀ? Negativity attracts you. Negativity multiplies itself. ਤੁਹਾਨੂੰ ਹਰ ਪਾਸੇ ਨੈਗੇਟਿਵਿਟੀ ਵੀ ਮਿਲੇਗੀ, ਪੋਜ਼ਿਟਿਵਿਟੀ ਵੀ ਮਿਲੇਗੀ। ਤੁਸੀਂ ਦੇਖੋ ਤੁਸੀਂ ਕੀ ਲੈਣਾ। क्या आजकल की पीढ़ी जो इंडिया तो आ रही है बहाने लभदी है, शॉर्टकट्स लभदे हैं, they want quick fame, quick success, quick money? 100% I agree. In the studios of Soul Talk with Bab, let's welcome Enough is enough. ਸਿਆਣੇ ਕਹਿੰਦੇ ਆ ਯਾਦ ਰੱਖਿਓ ਉਸ ਇਨਸਾਨ ਨੂੰ ਕੋਈ ਨਹੀਂ ਸੁੱਟ ਸਕਦਾ ਜਿਨਨੇ ਚੱਲਣਾ ਹੀ ਠੋਕਰਾਂ ਤੋਂ ਸਿੱਖਿਆ ਹੋਵੇ। ਇਹ ਧੁੰਦ ਵੀ ਸਾਨੂੰ ਇਹੀ ਚੀਜ਼ ਸਿਖਾਉਂਦੀ ਹੈ ਕਿ ਜਦ ਦੂਰ ਤੱਕ ਨਾ ਦਿਖੇ ਰੁਕਿਓ ਨਾ, ਹੌਲੀ ਹੌਲੀ ਇੱਕ ਇੱਕ ਕਦਮ ਚੱਲਦੇ ਜਾਓ, ਮੰਜ਼ਿਲ ਆਪਣੇ ਆਪ ਤੁਹਾਡੇ ਕੋਲ ਪਹੁੰਚ ਜਾਏਗੀ। ਅੱਜ ਦੀ ਸਾਡੀ ਕਹਾਣੀ ਇੱਕ ਉਸ ਸ਼ਖਸੀਅਤ ਦੀ ਹੈ, ਇੱਕ ਇੰਟਰਨੈਸ਼ਨਲ ਸਟੂਡੈਂਟ ਜਦੋਂ ਆਪਣੀ ਸੁਪਨਿਆਂ ਦੀ ਪੰਡ ਸਿਰ ਤੇ ਚੁੱਕ ਕੇ, ਫੈਮਿਲੀ ਦਾ ਬਰਡਨ ਸਿਰ ਤੇ ਚੁੱਕ ਕੇ ਇਸ ਕੰਟਰੀ 'ਚ ਲੈਂਡ ਕੀਤਾ ਤੇ ਲੈਂਡ ਕਰਦੇ ਹੀ ਉਸੇ ਰਾਤ ਉਹ ਇਨਸਾਨ ਪੀਜ਼ਾ ਸਟੋਰ ਤੇ ਕੰਮ ਕਰ ਰਿਹਾ ਸੀ, ਨਾਈਟ ਸ਼ਿਫਟ ਕਰ ਰਿਹਾ ਸੀ। ਫਲੈਸ਼ਬੈਕ ਅੱਜ ਕੁਝ ਸਾਲਾਂ ਬਾਅਦ ਉਹੀ ਪੀਜ਼ਾ ਸਟੋਰ ਜਿਹੜਾ ਕੈਨੇਡਾ ਦਾ ਨੰਬਰ 1 ਪੀਜ਼ਾ ਫਰੈਂਚਾਈਜ਼ ਹੈ, ਪੀਜ਼ਾ ਉਹਦੇ ਕਈ ਸਟੋਰਸ ਦਾ ਮਾਲਕ ਹੈ। ਮੈਂ ਬਹੁਤ ਦਿਲ ਨਾਲ ਜੀ ਆਇਆਂ ਨੂੰ ਕਰਦਾ ਤਰੁਣ ਖੁਰਾਨਾ ਦਾ। ਤਰੁਣ ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਹੈ? ਬਸ ਠੀਕ ਹੈ, ਤੁਸੀਂ ਕਿੱਦਾਂ? ਠੀਕ ਹੋ? ਬਹੁਤ ਵਧੀਆ, ਬਹੁਤ ਵਧੀਆ। ਕਿੱਦਾਂ ਲੱਗ ਰਿਹਾ? ਬਹੁਤ ਅੱਛਾ ਲੱਗ ਰਿਹਾ ਕਿ ਇੰਨੇ ਮਿਹਨਤ ਕਰਨ ਤੋਂ ਬਾਅਦ ਅੱਜ ਉਸ ਚੀਜ਼ ਨੂੰ ਅਪਰੀਸੀਏਸ਼ਨ ਮਿਲ ਰਹੀ ਹੈ ਤੇ ਬਹੁਤ ਬੈਟਰ ਫੀਲ ਹੋ ਰਿਹਾ। 2010 ਵਿੱਚ ਇੱਕ 17 ਸਾਲ ਦਾ ਮੁੰਡਾ ਸੁਪਨੇ ਲੈ ਕੇ ਕੈਨੇਡਾ ਆਉਂਦਾ ਤੇ ਉਸੇ ਰਾਤ ਵਿਦਆਊਟ ਟੇਕਿੰਗ ਐਨੀ ਬ੍ਰੇਕ ਪੀਜ਼ਾ ਸਟੋਰ ਤੇ ਨਾਈਟ ਸ਼ਿਫਟ ਲਾਉਣ ਚਲਾ ਜਾਂਦਾ ਹੈ। ਕੀ ਕਹਿੰਦੇ ਉਹਨੂੰ? ਜੈਟ ਲੈਗ ਤੋਂ ਬਾਅਦ ਵੀ। ਕਿਆ ਇਹ ਜੋਸ਼ ਸੀ? ਕਿਆ ਕੋਈ ਮਜਬੂਰੀ ਸੀ ਜਾਂ ਕੁਝ ਕਰਨ ਦਾ ਜਜ਼ਬਾ ਸੀ? ਇਹ ਮਜਬੂਰੀ ਵੀ ਕਹਿ ਸਕਦੇ ਆ। ਜੋ ਰਿਐਲਿਟੀ ਤਾਂ ਇਹੀ ਹੈ ਕਿ ਜਿਹਦੇ ਕੋਲ ਉਹ ਬੈਕਅਪ ਹੁੰਦਾ ਉਹ ਕਦੀ ਵੀ ਆ ਕੇ ਸੇਮ ਡੇ ਸ਼ਿਫਟ ਨਹੀਂ ਲਗਾਏਗਾ, ਉਹ ਵੀ 28 ਘੰਟੇ ਦੀ ਫਲਾਈਟ ਤੋਂ ਬਾਅਦ। ਮੈਨੂੰ ਇੰਨਾ ਪਤਾ ਸੀਗਾ ਕਿ ਮੈਂ $400 ਆਪਣੀ ਜੇਬ ਵਿੱਚ ਲੈ ਕੇ ਆਇਆ ਤੇ 15 ਤੋਂ 20 ਲੱਖ ਦਾ ਕਰਜ਼ਾ ਚੱਕ ਗਿਆ ਤੇ ਮੈਂ ਉਹ ਲਾਣਾ। ਤੇ ਮੈਨੂੰ ਪਤਾ ਹੈ ਮੇਰਾ ਕੋਈ ਬੈਕਅਪ ਨਹੀਂ ਹੈ, ਅਗਲੇ ਸਮੈਸਟਰ ਦੀ ਫੀਸ ਵੀ ਦੇਣੀ ਹੈ,
ਮੈਨੂੰ ਯਾਦ ਹੈ ਮੇਰੇ ਜੀਜਾ ਜੀ ਮੈਨੂੰ 에ਅਰਪੋਰਟ ਤੋਂ ਲੈਣ ਆਏ। ਸੇਮ ਡੇ 22 ਅਗਸਤ ਨੂੰ ਮੈਂ ਲੈਂਡ ਕੀਤਾ। ਸਵੇਰੇ 11-12 ਵਜੇ ਆਈ ਥਿੰਕ ਫਲਾਈਟ ਪਹੁੰਚੀ ਸੀ ਅਤੇ ਦੁਪਹਿਰੇ 2 ਵਜੇ ਮੈਂ ਬਾਹਰ ਆਇਆ ਸੀ ਅਤੇ ਮੈਨੂੰ ਪਿਕ ਕਰਕੇ ਉਹਨਾਂ ਨੇ ਲੰਚ ਕਰਾਇਆ ਅਤੇ 5 ਵਜੇ ਮੈਨੂੰ ਮਿਲਾਨ ਲੈ ਕੇ ਗਏ ਆਪਣੇ ਫਰੈਂਡ ਨਾਲ ਜਿਹਦਾ ਪੀਜ਼ਾ ਦਾ ਸਟੋਰ ਸੀਗਾ ਅਤੇ ਮੈਂ 6 ਵਜੇ ਤੇ ਕੈਨੇਡਾ ਦੀ ਪਹਿਲੀ ਰਾਤ ਪੀਜ਼ਾ ਸਟੋਰ ਵਿੱਚ ਸੀ। ਹਾਂਜੀ ਆਈ ਸਟਿਲ ਰਿਮੈਂਬਰ ਡਾਊਨਟਾਊਨ ਵਿੱਚ ਸਟੋਰ ਸੀਗਾ। ਡਾਊਨਟਾਊਨ ਟੋਰਾਂਟੋ ਵਿੱਚ। ਹਾਂਜੀ ਟੋਰਾਂਟੋ ਦੇ ਵਿੱਚ ਅਤੇ ਮੈਂ ਟ੍ਰੇਨਿੰਗ ਕੀਤੀ। ਉੱਥੇ ਲੋਕੀ ਜਾਂਦੇ ਆ। ਪਹਿਲੀ ਵਾਰ ਮੈਂ ਟੋਰਾਂਟੋ ਆਇਆ, ਡਾਊਨਟਾਊਨ ਆਇਆ, ਮੈਂ CN ਟਾਵਰ ਦੇਖਾ, ਮੈਂ ਇਹ ਦੇਖਾ, ਮੈਂ ਉਹ ਦੇਖਾਂ, ਉਹ ਟੋਰਾਂਟੋ ਵਾਲਾ ਸਾਈਨ ਉੱਤੇ ਫੋਟੋਆਂ ਖਿਚਾ ਕੇ ਫੇਸਬੁੱਕ ਤੇ ਪਾਵਾਂ। ਮੇਰੇ ਵਾਸਤੇ ਉਹ ਬਹੁਤ ਖੁਸ਼ੀ ਸੀਗੀ ਕਿ ਮੈਨੂੰ ਜੋਬ ਦਾ ਇੱਕ ਸਟੈਪ ਮੈਂ ਚਲੇ ਗਿਆ ਕਿ ਮੈਨੂੰ ਮਤਲਬ ਜੋਬ ਵਾਲਾ ਰਸਤਾ ਮੈਂ ਚਾਹੁੰਦਾ ਸੀ, ਮੈਨੂੰ ਉਹੀ ਉਸੇ ਦਿਨ ਮਿਲ ਗਿਆ। ਤੇ ਹੁਣ ਇੰਡੀਆ ਵਿੱਚ ਜੋ ਇੱਕ ਅਸੀਂ ਕੈਨੇਡਾ ਦਾ ਡ੍ਰੀਮ ਦੇਖਦੇ ਸੀ, ਸ਼ੋਰ ਪੰਜਾਬ ਵਿੱਚ ਆਲਮੋਸਟ ਹਰ ਬੱਚਾ ਦੇਖਦਾ। ਮੈਂ ਆਪਣੀ ਗੱਲ ਕਰਾਂ, ਆਈ ਕਨਫੈਸ, ਮੈਂ ਵੀ ਟੀਚਰ ਪੜ੍ਹਾ ਰਹੀ ਹੁੰਦੀ ਸੀ ਸਕੂਲ ਤੇ ਪੇਪਰ ਤੇ ਮੈਂ ਝੰਡਾ ਬਣਾਉਂਦਾ ਸੀ ਕੈਨੇਡਾ ਦਾ, ਮਿਸ਼ਨ ਕੈਨੇਡਾ, ਕਿ ਵੀ 12ਵੀਂ ਕਰਨੀ ਤੇ ਅਸੀਂ ਚਲੇ ਜਾਣਾ, ਰਾਈਟ। ਬਹੁਤ ਹਾਈਪ ਸੀ। ਮੇਰਾ ਇੱਕ ਫਰੈਂਡ ਹੈ, ਉਹਨੂੰ ਅੱਜ ਉਹ ਟਰੱਕਿੰਗ ਕੰਪਨੀ ਹੈ, ਉਹ ਆਪਣੇ ਪਾਪਾ ਦੀ ਮਰੂਤੀ ਦੇ ਅੰਦਰ ਛੋਟਾ ਜਿਹਾ ਟਰੱਕ ਲਾਉਂਦਾ ਸੀ ਡੈਸ਼ਬੋਰਡ ਤੇ ਕਿ ਮੈਂ ਇੱਕ ਦਿਨ ਕੈਨੇਡਾ ਜਾ ਕੇ ਟਰੱਕ ਚਲਾਉਂਗਾ। ਤੇ ਐਕਸਪੈਕਟੇਸ਼ਨਸ ਬਹੁਤ ਹੁੰਦੀਆਂ ਕੈਨੇਡਾ ਜਾ ਕੇ, ਕੈਨੇਡਾ ਜਾ ਕੇ। ਤੇ ਪਹਿਲੇ ਆਈ ਥਿੰਕ ਮਹੀਨੇ ਤੱਕ ਰਿਐਲਿਟੀ ਪਤਾ ਲੱਗ ਜਾਂਦੀ ਆ। ਤੁਹਾਡੇ ਨਾਲ ਵੀ ਇੱਦਾਂ ਹੋਇਆ, ਪਤਾ ਲੱਗ ਗਿਆ ਪਹਿਲੇ 30 ਦਿਨਾਂ ਵਿੱਚ ਕਿ ਬਈ ਵਾਟ ਇਜ਼ ਕੈਨੇਡਾ ਆਲ ਅਬਾਊਟ? ਹਾਂਜੀ ਬਿਲਕੁਲ, ਪਹਿਲੇ ਮਹੀਨੇ 'ਚ ਕਾਫੀ ਕੁਝ ਸੱਚਾਈ ਸਮਝ ਆ ਗਈ ਕਿ ਲਾਈਫ ਇੱਥੇ ਬਹੁਤ ਪ੍ਰੈਕਟੀਕਲ ਹੈ। ਤੁਸੀਂ ਡਿਪੈਂਡੈਂਟ ਨਹੀਂ ਕਿਸੇ 'ਤੇ ਹੋ ਸਕਦੇ। ਇੱਥੇ ਸਭ ਤੋਂ ਜਿਹੜੀ ਮੈਨੂੰ ਅੱਛੀ ਚੀਜ਼ ਕੈਨੇਡਾ ਦੀ ਇਹ ਲੱਗੀ ਹੈ ਵੀ ਜੇ ਤੁਸੀਂ ਕਿਸੇ ਦੀ ਮਦਦ ਕਰਨੀ ਹੈ ਨਾ, ਉਹਨੂੰ ਪੈਸੇ ਨਹੀਂ ਦੇਣੇ, ਉਹਨੂੰ ਜੋਬ ਲਵਾਓ। ਇਹ ਉਹਦੀ ਸਭ ਤੋਂ ਵੱਡੀ ਮਦਦ ਹੈ। ਜੇ ਤੁਸੀਂ ਉਹਨੂੰ ਪੈਸੇ ਦੇ ਰਹੇ ਹੋ, ਤੁਸੀਂ ਉਹਨੂੰ ਹੈਂਡੀਕੈਪ ਕਰ ਰਹੇ ਹੋ। ਅਤੇ ਜੇ ਤੁਸੀਂ ਵਾਕਈ ਕਿਸੇ ਦਾ ਭਲਾ ਕਰਨਾ ਚਾਹੁੰਦੇ ਹੋ ਜਾਂ ਉਹਨੂੰ ਸਕਸੈਸਫੁਲ ਦੇਖਣਾ ਚਾਹੁੰਦੇ ਹੋ, ਉਹਨੂੰ ਜੋਬ ਲਵਾਓ। ਅਤੇ ਜੇ ਉਹਨੇ ਜੋਬ ਕਰ ਲਈ, ਦੈਟ ਮੀਨਸ ਕਿ ਉਹ ਕੁਝ ਕਰਨਾ ਚਾਹੁੰਦਾ। ਕਈ ਵਾਰੀ ਹੁੰਦਾ ਹੈ ਕਿ ਪਹਿਲੇ ਮੰਥ ਆ ਕੇ ਲੋਕ ਐਕਸਪੈਕਟ ਕਰਦੇ ਸੀ ਅਸੀਂ ਇੰਡੀਆ ਤੋਂ ਆਇਆ, ਸਾਡੀ ਸੇਵਾ ਕਰੋ। ਸਾਡੇ ਕੋਲੋਂ ਤਾਂ ਅਸੀਂ ਘਰ ਨਵੇਂ ਆਏ ਜੀ, ਸਾਡੇ ਕੋਲ ਤਾਂ ਜੋਬ ਨਹੀਂ ਹਜੇ ਹੈਗੀ। ਇਹ ਮੈਂਟੈਲਿਟੀ ਨੂੰ ਮੈਂ ਐਕਸੈਪਟ ਨਹੀਂ ਕਰਦਾ, ਕਿਉਂਕਿ ਮੈਂ ਖੁਦ 22 ਅਗਸਤ ਨੂੰ ਲੈਂਡ ਕਰਕੇ 22 ਅਗਸਤ ਨੂੰ ਜੋਬ ਸ਼ੁਰੂ ਕਰਤੀ ਸੀ। ਮੈਨੂੰ ਇਹ ਲੱਗਦਾ ਕਿ ਮੰਗਣ ਨਾਲੋਂ ਬੈਟਰ ਹੈ ਕਿ ਤੁਸੀਂ ਆਪਣਾ ਕੰਮ ਕਰੋ। ਮੈਨੂੰ ਅੱਜ ਵੀ ਯਾਦ ਹੈ, ਮੈਂ 2010 'ਚ ਆਇਆ, 2013 'ਚ ਮੈਂ ਇੰਡੀਆ ਰਿਹਾ ਆਪਣੀ ਸਿਸਟਰ ਦੀ ਵੈਡਿੰਗ 'ਤੇ। ਜਦੋਂ ਮੈਂ ਵਾਪਸ ਕੈਨੇਡਾ ਲੈਂਡ ਕੀਤਾ ਸੀ, ਸੇਮ ਸਟੋਰੀ ਸੀਗੀ। ਉਦੋਂ ਮੈਂ ਟ੍ਰੇਨਿੰਗ ਨਹੀਂ ਕਰਦਾ ਸੀ। ਮੈਨੂੰ ਪਤਾ ਮੇਰੀ ਜੇਬ 'ਚ ਆਈ ਥਿੰਕ $4 ਹੋਣਗੇ ਸਿਰਫ ਬੱਸ ਜੋਗੇ ਘਰ ਆਉਣ ਵਾਸਤੇ। ਮੈਂ ਏਅਰਪੋਰਟ ਤੋਂ ਘਰ ਗਿਆ ਬੱਸ 'ਤੇ ਅਤੇ ਮੈਨੂੰ ਪਤਾ ਸੀ ਪਹੁੰਚਦੇ ਸਾਰ ਖਰਚੇ ਇਹ ਗੱਡੀ ਦਾ ਖਰਚਾ, ਇੰਸ਼ੋਰੈਂਸ ਦਾ ਖਰਚਾ। ਅਤੇ ਆਈ ਸਟਿਲ ਰਿਮੈਂਬਰ, ਮੈਂ ਜਦੋਂ ਆਇਆ ਵਾਂ ਵਾਪਸ, ਮੈਂ ਪੈਸੇ ਨਹੀਂ ਕਿਸੇ ਕੋਲ ਮੰਗੇ। ਓਨਰ ਨੂੰ ਫੋਨ ਕੀਤਾ, ਮੈਂ 3 ਵਜੇ ਲੈਂਡ ਕਰ ਰਿਹਾ, 5 ਵਜੇ ਤੱਕ ਮੈਂ ਸਟੋਰ 'ਤੇ ਪਹੁੰਚ ਜਾਵਾਂਗਾ। ਵਿਦ ਲਗੇਜ ਮੈਂ ਸਟੋਰ 'ਤੇ ਗਿਆ ਸੀ, ਸ਼ਿਫਟ ਲਗਾਈ। ਉਹ ਮੈਨੂੰ ਯਾਦ ਹੈ ਕਿਉਂਕਿ ਹਰ ਸਟੋਰ ਦਾ ਘਰ ਡਿਫਰੈਂਟ ਹੁੰਦਾ। ਕਈ ਲੋਕ ਵੀਕਲੀ ਪੈਸੇ ਦਿੰਦੇ ਆ, ਕਈ ਲੋਕ ਆਫਟਰ ਬਾਈ ਵੀਕਲੀ ਦਿੰਦੇ ਆ, ਕੋਈ ਮੰਥਲੀ ਦਿੰਦਾ। ਅਤੇ ਉਹ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀਗੀ ਕਿ ਜਿੰਨੇ ਦਿਨ ਮੈਂ ਆਉਣਾ, ਮੈਨੂੰ ਪਲੀਜ਼ ਨਾਲ ਦੀ ਨਾਲ ਮੈਨੂੰ ਪੇ ਦੇ ਦੀ, ਆਈ ਨੀਡ ਇਟ। ਅਤੇ ਆਈ ਵਰਕਡ ਹਾਰਡ ਐਂਡ ਆਈ ਨੈਵਰ ਆਸਕਡ ਫॉर ਮਨੀ। that's what everybody should do it. And as an international student ਤੁਸੀਂ ਸ਼ੁਰੂ ਕੀਤਾ ਐਂਡ ਆਮ ਸ਼ੋਰ ਬਹੁਤ ਸੈਕਰੀਫਾਈਸ ਤੋਂ ਬਿਨਾਂ ਕੁਝ ਨਹੀਂ ਬਣਦਾ। ਸਭ ਤੋਂ ਵੱਡਾ ਸੈਕਰੀਫਾਈਸ ਕੀ ਸੀ? ਨੀਂਦ ਸੈਕਰੀਫਾਈਸ? ਮੈਂ ਪਹਿਲੇ ਮਹੀਨੇ ਦੀ ਗੱਲ ਕਰ ਰਿਹਾ, ਜਦੋਂ ਰਿਐਲਿਟੀ ਕਿਕਡ ਇਨ। ਨੀਂਦ ਸੀ, ਆਪਣਿਆਂ ਨੂੰ ਮਿਸ ਕਰਨਾ ਸੀ, ਮਾਂ ਦਾ ਵਿਛੋੜਾ ਸੀ ਸਭ ਤੋਂ ਪਹਿਲਾਂ ਮਾਂ ਦਾ। ਜਿਹੜਾ ਸੈਕਰੀਫਾਈਸ ਮੈਂ ਸਮਝਦਾ ਨਾ, ਉਹ ਇਹ ਸੀਗਾ ਕਿ ਮਾਂ ਤੋਂ ਦੂਰ, ਘਰਦਿਆਂ ਤੋਂ ਦੂਰ। ਮੇਰੇ ਵਾਸਤੇ ਉਹ ਇੱਕ ਬਹੁਤ ਵੱਡਾ ਸੀਗਾ, ਪਰ ਰੱਬੋ ਹੀ ਮਾਂ ਨੇ ਇੰਨਾ ਪਿਆਰ ਅਤੇ ਇੰਨਾ ਹੌਸਲਾ ਦਿੱਤਾ, ਇੰਨੀਆਂ ਸੀਸਾਂ ਦੂਰ ਰਹਿ ਕੇ ਵੀ ਦੇ ਅਤੇ ਲੱਗਦਾ ਸੀਗਾ ਕਿ ਕੋਲ ਹੀ ਬੈਠੇ। ਕਾਫੀ ਟਾਈਮ ਤੋਂ ਇਹ ਸੁਣ ਰਹੇ ਹਾਂ ਕਿ ਜਿਹੜੇ ਲੋਕਲਸ ਹੁੰਦੇ ਆ, ਉਹੀ ਕਹਿੰਦੇ ਜੀ ਇੰਟਰਨੈਸ਼ਨਲ ਸਟੂਡੈਂਟਸ ਆ ਕੇ ਸਾਡੀਆਂ ਜੌਬਸ ਖਾ ਲੈਂਦੇ ਆ।
ਸਾਨੂੰ ਜੌਬ ਨਹੀਂ ਮਿਲਦੀ ਬਿਕੋਜ਼ ਇੰਟਰਨੈਸ਼ਨਲ ਸਟੂਡੈਂਟਸ ਆ ਕੇ ਜੌਬ ਕਰਦੇ ਆ। ਤੁਸੀਂ ਇੰਟਰਨੈਸ਼ਨਲ ਸਟੂਡੈਂਟ ਆਏ ਹੋ ਤੇ ਅੱਜ ਤੁਸੀਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਹਾਇਰ ਕਰਦੇ ਹੋ, ਰਾਈਟ? ਆਈ ਵਾਂਟ ਟੂ ਹੈਵ ਯੋਰ ਟੇਕ ਔਨ ਇਟ ਕਿ ਤੁਹਾਨੂੰ ਐਕਚੁਅਲੀ ਲੱਗਦਾ ਹੈ ਕਿ ਅਸੀਂ ਉਹਨਾਂ ਦੀਆਂ ਇੰਟਰਨੈਸ਼ਨਲ ਸਟੂਡੈਂਟਸ ਇੱਥੇ ਦੀਆਂ ਬੰਦਿਆਂ ਦੀਆਂ ਜੌਬਸ ਲੈ ਰਹੇ ਨੇ ਕਿ ਇੱਧਰ ਦੇ ਬੰਦੇ ਉਹ ਜੌਬਸ ਕਰਕੇ ਰਾਜੀ ਨਹੀਂ ਹੈ ਜਿਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਤੁਹਾਨੂੰ ਐਜ਼ ਐਨ ਓਨਰ ਹੁਣ ਚਾਹੀਦੇ ਨੇ? ਦੇਖੋ, ਮੇਰੀ ਸੋਚ ਇਹ ਹੈ, ਜ਼ਰੂਰੀ ਨਹੀਂ ਹੈ ਕਿ ਉਹ ਸਹੀ ਹੋਵੇ, ਪਰ ਮੈਨੂੰ ਇਹ ਲੱਗਦਾ ਹੈ, ਜਿਹੜਾ ਇੱਕ ਬੰਦਾ ਦੂਜੀ ਕੰਟਰੀ ਤੋਂ ਆ ਰਿਹਾ ਨਾ ਜਾਂ ਇੰਟਰਨੈਸ਼ਨਲ ਹੋ ਕੇ ਆ ਰਿਹਾ, ਉਹ ਨਾ ਮਿਹਨਤ ਕਰ ਰਿਹਾ। ਤੁਸੀਂ ਕਹਿੰਦੇ ਹੋ ਜੀ ਕੋਈ ਵੀ ਮਤਲਬ ਇਟਸ ਅ ਵੈਰੀ ਕਾਮਨ ਥਿੰਗ ਨਾਓ ਕਿ ਜੀ ਇੰਟਰਨੈਸ਼ਨਲ ਸਟੂਡੈਂਟਸ ਨੇ ਸਾਡੀ ਜੌਬ ਲੈ ਲਈ। ਲੋਕਲਸ ਨੂੰ ਮੈਂ ਇੱਕੋ ਹੀ ਗੱਲ ਕਹਾਂਗਾ, ਤੁਸੀਂ ਇੰਟਰਨੈਸ਼ਨਲ ਸਟੂਡੈਂਟਸ ਵਾਂਗੂ ਜੌਬ ਕਰੋ, ਤੁਹਾਨੂੰ ਵੀ ਜੌਬ ਮਿਲ ਜਾਏਗੀ। ਜੇ ਉਹ ਮਿਹਨਤ ਜ਼ਿਆਦਾ ਕਰ ਰਹੇ ਹੈ ਤਾਂ ਹੀ ਉਹਨਾਂ ਨੂੰ ਜੌਬ ਮਿਲ ਰਹੀ ਹੈ ਨਾ, ਕੋਈ ਪਾਰਸ਼ੈਲਿਟੀ ਤਾਂ ਨਹੀਂ ਇਹਦੇ ਵਿੱਚ ਕੁਝ ਹੈਗੀ। ਮੇਰੇ ਸਟੋਰ ਤੇ ਕੈਨੇਡੀਅਨਸ ਵੀ ਕੰਮ ਕਰਦੇ ਆ, ਚਾਈਨੀਜ਼ ਵੀ ਕੰਮ ਕਰਦੇ ਆ, ਵੀਅਤਨਾਮੀਜ਼ ਵੀ ਕਰਦੇ ਆ, ਇੰਡੀਅਨ ਵੀ ਕਰਦੇ ਆ। ਇਟਸ all communities are working, but ਹੁਣ ਜਿਹੜਾ ਮੈਨੇਜਰ ਹੈ they need to prove ਕਿ ਉਹ ਮਿਹਨਤ ਕਰ ਰਿਹਾ, ਤਾਂ ਉਹ ਭਾਵੇਂ ਇੰਡੀਅਨ ਹੈ, ਉਹ ਭਾਵੇਂ ਚਾਈਨੀਜ਼ ਹੈ, ਉਹ ਭਾਵੇਂ ਕੈਨੇਡੀਅਨ ਹੈ, ਇਟ ਡਜ਼ਨਟ ਮੈਟਰ। ਸਿਰਫ ਡਿਫਰੈਂਸ ਇਹ ਹੈਗਾ ਜੋ ਮੈਨੂੰ ਲੱਗਦਾ ਕੈਨੇਡੀਅਨਸ ਕੋਲੋਂ ਬੈਕਅਪ ਹੈਗਾ, ਘਰ ਹੈਗੇ ਨੇ, ਉਹਨਾਂ ਨੂੰ ਇੰਨਾ ਸਟ੍ਰੈਸ ਨਹੀਂ ਹੈਗਾ ਤੇ ਉਹ ਸਟ੍ਰੈਸ ਲੈ ਨਹੀਂ ਰਿਹਾ। ਉਹ ਕਹਿੰਦੇ ਅਸੀਂ ਇੰਨਾ ਕੰਮ ਕਿਉਂ ਕਰੀਏ। ਜਿਹੜਾ ਬਾਹਰੋਂ ਬੰਦਾ ਆਇਆ ਉਹ ਕਹਿੰਦਾ ਮੈਂ ਘਰ ਵੀ ਬਣਾ ਲਾਂ, ਮੈਂ ਗੱਡੀ ਵੀ ਲੈ ਲਾਂ, ਉਹਨਾਂ ਨੂੰ ਪੇਰੈਂਟਸ ਤੋਂ ਤਾਂ ਕੁਝ ਮਿਲਣਾ ਨਹੀਂ ਇੱਥੇ। ਸੋ ਜਿੰਨਾ ਤੁਹਾਡਾ ਬੈਕਅਪ ਉਹਨਾਂ ਤੁਸੀਂ ਘੱਟ ਮਿਹਨਤ ਕਰਦੇ ਹੋ, ਜਿੰਨਾ ਤੁਹਾਡਾ ਘੱਟ ਬੈਕਅਪ ਓਨੀ ਤੁਸੀਂ ਜ਼ਿਆਦਾ ਮਿਹਨਤ ਕਰਦੇ ਹੋ। ਮੇਰੇ ਹਿਸਾਬ ਨਾਲ ਤਾਂ ਨਾਰਮਲੀ ਇੱਦਾਂ ਹੀ ਹੁੰਦਾ। ਮੇਰੇ ਨਾਲ ਇਹ ਹੋਇਆ ਤੇ ਜਿੰਨੇ ਮੈਂ ਆਪਣੇ ਆਸ-ਪਾਸ ਬੱਚੇ ਵੀ ਦੇਖਦਾ ਜਾਂ ਵੱਡੇ ਵੀ ਦੇਖਦਾ, ਜਿਹੜੇ ਕੁਝ ਨਹੀਂ ਲੈ ਕੇ ਆਏ ਸੀ ਉਹ ਬਹੁਤ ਅੱਗੇ ਵੱਧ ਗਏ। ਜਿਹੜੇ ਬਹੁਤ ਕੁਝ ਲੈ ਕੇ ਆਏ ਨੇ ਉਹ ਵੇਟ ਹੀ ਕਰੀ ਜਾ ਰਹੇ ਕਿ ਜੌਬ ਮਿਲੇਗੀ ਜੀ, ਯਾਨੀ 2 ਮਹੀਨੇ ਹੋ ਗਏ ਜੀ, ਹਾਇਰ ਨਹੀਂ ਹੋ ਰਿਹਾ ਜੀ। ਮੈਨੂੰ ਯਾਦ ਹੈ ਮੈਂ ਫੁੱਲ ਟਾਈਮ ਜੌਬ ਕਰਦਾ ਸੀ ਤੇ ਮੈਂ ਪਾਰਟ ਟਾਈਮ ਲੱਭਦਾ ਸੀਗਾ ਤੇ ਮੈਨੂੰ ਨਹੀਂ ਮਿਲਦਾ ਸੀ। ਮੈਂ ਯੰਗ ਐਂਡ ਫਿੰਸ ਤੇ ਬੈਠਦਾ ਸੀਗਾ ਸਬਵੇ ਦੇ, ਤੇ ਹਰ ਸਟਾਪ ਤੇ ਉਤਰਦਾ ਸੀ ਤੇ ਜਾ ਕੇ ਜੌਬ ਪੁੱਛਦਾ ਸੀ। ਕੋਈ 5 ਘੰਟੇ ਲਈ ਬੁਲਾਉਂਦਾ ਸੀ, ਕੋਈ 10 ਘੰਟੇ ਲਈ ਬੁਲਾਉਂਦਾ ਸੀ। ਅਸੀਂ ਉਹ ਸਟਰਗਲ ਕੀਤੀ ਹੈ। ਮੈਂ ਯੰਗ ਐਂਡ ਫਿੰਸ ਤੋਂ ਲੈ ਕੇ ਐਂਡ ਤੱਕ ਡੰਡਾਸ ਤੱਕ ਜਾਂਦਾ ਸੀ ਤੇ ਜਿੱਥੇ ਜਿੱਥੇ ਸਟੋਰ ਹੁੰਦੇ ਸੀ ਪੀਜ਼ਾ ਦੇ, ਉੱਥੇ ਉਤਰ ਕੇ ਜੌਬ ਮੰਗਦਾ ਸੀ। ਹੈਲੋ ਜੀ, ਮੇਰਾ ਰੈਜ਼ਿਊਮੇ, ਮੈਂ ਇੰਨੇ ਤੋਂ ਇੰਨੇ ਫ੍ਰੀ ਹਾਂ, ਮੈਨੂੰ ਬੁਲਾਓ। ਉਹ ਮਿਹਨਤ ਨਾਲ ਹੀ ਇੱਥੇ ਪਹੁੰਚਿਆ। ਜੇ ਕੋਈ ਕਵੇ ਕਿ ਬੜਾ ਈਜ਼ੀ ਸੀਗਾ, ਨਹੀਂ ਈਜ਼ੀ ਸੀਗਾ। ਬਸ ਇਹ ਹੈ ਕਿ ਬੈਠੇ ਨਹੀਂ, ਭੱਜੇ, ਕਿਸੇ ਨੂੰ ਬੈਗ ਨਹੀਂ ਕੀਤਾ, ਆਪ ਮਿਹਨਤ ਕੀਤੀ, ਆਪ ਜੌਬਾਂ ਲਿੱਤੀ। ਉਹ ਕੋਈ ਬੱਚੇ ਜਿਹੜੇ ਅੱਜ ਸਾਨੂੰ ਕਹਿੰਦੇ ਹੈਗੇ ਜੀ 6 ਮਹੀਨੇ ਹੋ ਗਏ ਜੌਬ ਨਹੀਂ ਲੱਭ ਰਹੀ, ਮੇਰਾ ਦਿਲ ਕਰਦਾ ਮੈਂ ਹੱਸਾਂ ਉਹਨਾਂ ਤੇ ਕਿ ਇਹ ਕੀ ਗੱਲ ਕੀ ਕਰ ਰਹੇ ਤੁਸੀਂ। ਕੈਨੇਡਾ ਵਰਗੀ ਇੰਨੀ ਅੱਛੀ ਕੰਟਰੀ ਹੈ, ਤੁਸੀਂ ਜਿੰਨਾ ਮਰਜ਼ੀ ਕੰਮ ਕਰ ਲਓ, ਤੁਸੀਂ ਥੱਕ ਜਾਓਗੇ, ਤੁਹਾਨੂੰ ਜੌਬ ਕਮੀ ਨਹੀਂ ਹੈ, ਕਰਨ ਵਾਲੇ ਹੋਣੇ ਚਾਹੀਦੇ। ਨਹੀਂ, ਇਹੀ ਰੀਜ਼ਨ ਹੈ ਕਿ ਅੱਜ ਦੀ ਡੇਟ ਵਿੱਚ ਚਾਹੇ ਉਹ ਸੀ ਨੇਮ ਇਟ, ਟਿਮ ਹੋਟਲਸ ਹੋ ਜਾਏ, ਮੈਕਡੋਨਲਡਸ ਹੋ ਜਾਏ, ਉਹ ਸਾਰੇ ਸਾਡੇ ਦੇਸੀਆਂ ਦੀ ਸਿਰ ਤੇ ਚੱਲ ਰਹੇ ਨੇ। ਮੈਂ ਕਹਿੰਦਾ ਕੈਨੇਡੀਅਨ ਬ੍ਰਾਂਡਸ, ਕੈਨੇਡੀਅਨ ਬੈਂਕਸ ਦੇ ਮੈਨੇਜਰ ਇੰਡੀਅਨ ਹੈ। ਕਿਉਂ? ਅਸੀਂ ਕਵਾਂਗੇ ਜੀ ਸਾਡਾ, ਚਲੋ ਅਸੀਂ ਇੰਡੀਅਨ ਆ, ਕੈਨੇਡੀਅਨ ਜਿਹੜੇ ਬੈਂਕਸ ਨੇ ਉਹ ਤਾਂ ਕੈਨੇਡੀਅਨ ਕੰਪਨੀ ਓਨ ਕਰਦੀ ਹੈ ਨਾ, ਉਹ ਇੰਡੀਅਨਸ ਨੂੰ ਕਿਉਂ ਮੈਨੇਜਰ ਬਣਾ ਰਹੇ ਕਿ ਕੁਝ ਦੇਖ ਰਿਹਾ ਮਿਹਨਤ ਤਾਂ ਹੀ ਬਣਾ ਰਿਹਾ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ, ਬਿਕਾਜ਼ ਮੈਂ ਵੀ ਬਿਜ਼ਨਸ ਵਿੱਚ ਹਾਂ, ਤੁਸੀਂ ਵੀ ਬਿਜ਼ਨਸ ਵਿੱਚ ਹਾਂ, ਅੱਜ ਕੱਲ੍ਹ ਜੋ ਇੰਟਰਨੈਸ਼ਨਲ ਸਟੂਡੈਂਟ ਆ ਰਿਹਾ ਉਹਦੇ 'ਚ ਉਹ ਸਪਾਰਕ ਨਹੀਂ ਹੈ ਜੋ ਇੱਕ 17 ਸਾਲ ਦੇ ਮੁੰਡੇ ਵਿੱਚ ਸੀ ਜਿਹਨੇ ਆ ਕੇ ਸੇਮ ਡੇ ਨਾਈਟ ਸ਼ਿਫਟ ਕਰਕੇ ਕੰਮ ਕਰ ਲਈ। ਮੈਂ -35 'ਚ ਬਰਫਾਂ 'ਚ ਡੋਰ ਟੂ ਡੋਰ ਨੌਕ ਕੀਤਾ, ਟੈਲੀਕਾਮ ਵੇਚਿਆ, ਬਟ ਹੁਣ ਜਦੋਂ ਬੰਦੇ ਇੰਟਰਵਿਊ ਕਰਕੇ ਕਹਿੰਦੇ ਨੇ 0 ਡਿਗਰੀ ਹੈ ਤੇ ਘਰੋਂ ਛੱਡਦੇ ਨਹੀਂ, ਕਹਿੰਦੇ ਜੀ ਅੱਜ ਬਹੁਤ ਠੰਡ ਹੈ, ਅੱਜ ਨਹੀਂ ਜਾਣਾ। ਡੋਂਟ ਯੂ ਇਜ਼ ਦੈਟ ਦ ਰੀਜ਼ਨ ਕਿ ਕਿਉਂ ਅੱਜ ਦੀ ਡੇਟ ਵਿੱਚ ਬੱਚੇ ਇੱਕ ਐਗਰੈਸ਼ਨ ਨਹੀਂ ਹੈ ਕੰਮ ਕਰਨ ਲਈ? ਦੇਖੋ, ਸੇਮ ਮੈਂ ਇਹੀ ਗੱਲ ਤੁਹਾਨੂੰ ਕਹਾਂਗਾ, ਬੈਕਅਪ ਦੀ ਸਾਰੀ ਗੇਮ ਹੈ। ਜਿਨ੍ਹਾਂ ਕੋਲੋਂ ਹੁਣ ਦੇਖੋ, ਜਦੋਂ ਅਸੀਂ ਆਏ ਸੀ ਉਦੋਂ ਪ੍ਰਾਪਰਟੀਆਂ ਸੀਗੀਆਂ ਲੱਖਾਂ ਦੇ ਵਿੱਚ, ਸਾਨੂੰ ਪਤਾ ਸੀਗਾ ਲੱਖ ਦੀ ਵੈਲਿਊ ਇੱਥੇ ਕੁਝ ਵੀ ਨਹੀਂ ਹੈ। ਹੁਣ ਪ੍ਰਾਪਰਟੀ ਦੀ ਵੈਲਿਊ ਹੋ ਗਈਆਂ ਕਰੋੜਾਂ 'ਚ। ਹੁਣ ਜਿਹੜਾ ਇੱਕ ਬੱਚਾ ਆ ਰਿਹਾ ਉਹ ਕਹਿੰਦਾ ਯਾਰ ਜੇ 10 ਕਰੋੜ ਵੀ ਪਿੱਛੇ ਪਿਆ
ਤੇ ਬਹੁਤ ਹੈਗਾ, ਮੁੱਕਦਾ ਨਹੀਂ ਸਾਨੂੰ ਤਾਂ। ਉਹ ਸੋਚ ਉਹੀ ਹੈ ਨਾ। ਤੁਸੀਂ ਖਰਚੇ ਦੀ ਗੱਲ ਕਰ ਰਹੇ ਸੀਗੇ ਕਿ ਬੱਚਾ 10 ਮੰਗਦਾ 8 ਦਿਓ। ਮੈਂ ਤਾਂ ਇਹ ਗੱਲ ਬੜੇ ਪ੍ਰਾਊਡਲੀ ਕਹਿ ਸਕਦਾ ਕਿ ਜੇ ਤੁਸੀਂ ਬੱਚੇ ਨੂੰ ਸਕਸੈਸਫੁਲ ਬਣਾਉਣਾ ਨਾ, ਉਹਨੂੰ ਹਜੇ ਕੁਛ ਨਾ ਦਿਓ। ਉਹਨੂੰ ਕਹਿ ਤੂੰ ਪਹਿਲੇ 2 ਕਮਾ, ਫਿਰ ਮੈਂ 8 ਦਊਂਗਾ। ਜੇ ਉਹ 10 ਮੰਗ ਰਿਹਾ ਨਾ, ਉਹਨੂੰ ਕਹਿ 1-2 ਕਮਾ ਕੇ ਲਿਆ, 8 ਮੈਂ ਪਾ ਦੂੰਗਾ। ਤੁਸੀਂ ਜੇ ਬੱਚੇ ਆਪਣੇ ਅੱਛੇ ਨਿਕਾਲਨੇ ਆ ਨਾ, ਉਹਨਾਂ ਨੂੰ ਨਾ ਫਲੋ ਪੈਸਿਆਂ ਦਾ ਦੇਣਾ ਬੰਦ ਕਰ। ਭਾਵੇਂ ਤੁਹਾਨੂੰ ਕੋਈ ਜੋ ਮਰਜ਼ੀ ਕਹੀ ਜਾਵੇ, ਪੈਸੇ ਘੱਟ ਦਿਓ। ਘੱਟ ਪੈਸੇ ਦੋਗੇ ਬੱਚਾ ਵਧੀਆ ਨਿਕਲੇਗਾ। ਜਿੰਨੇ ਜ਼ਿਆਦਾ ਪੈਸੇ ਦੋਗੇ ਬੱਚਾ ਉਨਾ ਹੀ ਬੱਚਾ ਖਰਾਬ ਨਿਕਲ ਰਹੇ ਨੇ। ਜਾਂ ਤੁਸੀਂ ਗੱਲ ਕੀਤੀ ਸ਼ੁਰੂ ਮੈਂ ਕੀਤੀ ਸੀ, ਮੈਨੂੰ ਬੜਾ ਫਨੀ ਟੌਪਿਕ ਲੱਗਦਾ ਹੈ ਡੋਜ ਚਾਰਜਰ ਵਾਲਾ। ਚਾਰਜਰ ਕੈਲੀਬਰ ਜਿਹੜੀ ਮੈਨੂੰ ਤਾਂ ਚੱਲਦੀ ਹੈ, ਇਹੀ ਹੈ ਸਮਥਿੰਗ, ਹੈ ਨਾ, ਜਿਹੜੀ ਗੇੜੀਆਂ ਲਾਉਂਦੀ ਹੈ, ਰਾਈਟ? ਚੈਲੰਜਰ ਹੈ ਸ਼ਾਇਦ, ਕੁਛ ਚੈਲੰਜ ਹੈ, ਕੁਛ ਹਾਂ ਗਾਣਾ ਵੀ ਸੀ ਕੋਈ ਪੰਜਾਬੀ ਚੈਲੰਜ ਯਾਦ ਆ। ਮੈਨੂੰ ਇਹ ਤਰੁਣ ਦੱਸੋ ਕਿ ਥੋੜੀ ਜਿਹੀ ਬਹੁਤੀ ਰਿਸਰਚ ਮੈਂ ਵੀ ਕੀਤੀ ਹੈ ਨਾ। ਤਰੁਣ ਨੂੰ ਵੀ ਛੋਟੇ ਹੁੰਦੇ ਗੱਡੀਆਂ ਦਾ ਬਹੁਤ ਸ਼ੌਂਕ ਸੀ। ਜਦ ਪੈਰ ਆਪਣੇ ਨਹੀਂ ਪਹੁੰਚਦੇ ਸੀ ਐਕਸੀਲੇਟਰ ਤੱਕ, ਤਰੁਣ ਛੋਟੀ ਜਿਹੀ ਆਪਣੀ ਪਟਕਾ ਬੰਨ ਕੇ ਤਰੁਣ ਨੇ ਗੱਡੀਆਂ ਚਲਾਈਆਂ। ਕਾਰ ਸੀਟ ਦੇ ਥੱਲੇ ਉਹ ਜਿਹੜਾ ਹੈਡ ਵਾਲਾ ਹੁੰਦਾ ਨਾ, ਕਾਰ ਸੀਟ ਜੋ, ਉਹ ਰੱਖ ਕੇ ਵੀ ਗੱਡੀ ਚਲਾਈ ਹੋਈ ਹੈ, ਤੇ ਸਟੀਅਰਿੰਗ ਦੇ ਵਿੱਚੋਂ ਦੇਖ ਕੇ ਵੀ ਗੱਡੀ ਚਲਾਈ ਹੋਈ ਹੈ। ਓਕੇ, ਹੁਣ ਇਹ ਜਿਹੜਾ ਤਰੁਣ ਨੂੰ ਇੰਨਾ ਸ਼ੌਂਕ ਹੀ ਆ, ਜੀ ਬਿਲਕੁਲ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈ। ਆਇਆ ਜਦੋਂ ਤਰੁਣ 2010, ਜਦੋਂ ਵੀ 17 ਸਾਲ ਦਾ, 17 ਟੀਨਏਜਰ, ਠੀਕ ਹੈ ਜੀ, ਟੀਨਏਜਰ ਵਿੱਚ ਉਹ ਸ਼ੌਂਕ ਕਿੱਥੇ ਚਲੇ ਗਿਆ ਕਿ ਯਾਰ ਪਹਿਲੇ ਮੈਂ ਗੱਡੀ ਲੈ ਲਾਂ ਯਾਰ। ਅੱਜ ਮੈਂ ਤੁਹਾਡੀਆਂ ਪੁਰਾਣੀਆਂ ਪਿਕਚਰਸ ਦੇਖੀਆਂ ਥੋੜੀਆਂ ਜਿਹੀਆਂ, ਜਦ 2 ਗੱਡੀਆਂ ਲਿੱਤੀਆਂ, ਇੱਕ ਦਾ ਨੰਬਰ ਤਰੁਣ ਤੇਰਾ, ਇੱਕ ਦਾ ਤੇਰਾ ਤਰੁਣ। ਬਿਲਕੁਲ, ਤੇ ਕਿਤੇ ਨਾ ਕਿਤੇ ਉਹ ਸ਼ੌਂਕ ਅਜੇ ਵੀ ਹੈ, ਸੀਗਾ ਜੀ, ਅਜੇ ਨਹੀਂ ਹੈ, ਬਿਲਕੁਲ ਹੈਗਾ, ਤੇ ਵਿੱਚ ਸ਼ੌਂਕ ਨੂੰ ਮਾਰਿਆ। 100% ਜੀ। ਮੈਂ ਪਹਿਲੀ ਗੱਡੀ ਮਾਜ਼ਦਾ 3 ਲਿੱਤੀ ਸੀ, ਆਕਸ਼ਨ ਤੋਂ ਲਿੱਤੀ ਸੀ $500 ਦੀ। ਮਤਲਬ ਸੱਚੀ ਕਹਿ ਰਿਹਾ, ਮੈਨੂੰ ਉਹ ਗੱਡੀ ਉਦੋਂ ਮਹਿੰਗੀ ਲੱਗੀ ਸੀ। ਇਹ 2011 ਦੀ ਗੱਲ ਹੈ। ਮੈਂ ਕਿਹਾ ਯਾਰ $500 ਦੀ ਗੱਡੀ ਲਿੱਤੀ ਹੈ, $2000 ਉੱਤੇ ਖਰਚਾ ਹੋ ਜਾਣਾ ਕਿ ਆਕਸ਼ਨ ਤੋਂ ਲਿੱਤੀ ਹੈ, ਗੱਡੀ ਮਹਿੰਗੀ ਲੱਗ ਰਹੀ ਸੀ। ਫਿਰ ਜਿਵੇਂ ਜਿਵੇਂ ਸਾਲ ਵਧੀ ਗਿਆ, 12 ਦੇ ਵਿੱਚ 10,000 ਦੀ ਗੱਡੀ ਲਿੱਤੀ, ਉਹ ਮਹਿੰਗੀ ਲੱਗ ਰਹੀ ਸੀ ਕਿ ਉਦੋਂ ਮਹਿੰਗੀ ਹੈ। ਮੈਂ ਓਵਰ ਬਜਟ ਚਲੇ ਗਿਆ, ਮੈਨੂੰ 5,000 ਦੀ ਲੈਣੀ ਚਾਹੀਦੀ ਸੀ। ਸੱਚਾਈ ਹੈ। ਤੇ 2013-14 'ਚ ਮਤਲਬ ਇੱਦਾਂ ਲੱਗ ਰਿਹਾ ਸੀਗਾ ਕਿ ਠੀਕ ਹੈ ਯਾਰ, ਲੈ ਲਈ ਕੋਈ ਗੱਲ। ਹੁਣ ਕੋਈ ਵੀ ਗੱਡੀ ਸੋਚਦੇ ਆ ਲੈਣ ਬਾਰੇ ਤੇ ਮਹਿੰਗੀ ਨਹੀਂ ਲੱਗਦੀ, ਸਸਤੀਆਂ ਲੱਗਦੀਆਂ। ਵਰਕ ਅੰਟਿਲ ਐਕਸਪੈਂਸਿਵ ਬਿਕਮਸ ਚੀਪ। ਤਾਂ ਲੱਗਦਾ ਨਹੀਂ ਜੀ ਇਹ ਚੀਜ਼ ਹਰ ਇੰਟਰਨੈਸ਼ਨਲ ਸਟੂਡੈਂਟ ਪੱਲੇ ਇੰਨੀ ਜੀ ਚੀਜ਼ ਹੀ ਬਣ ਲੇ ਕਿ ਸ਼ੌਂਕ ਰੱਖੋ। ਇਨਫੈਕਟ ਮੇਰੇ ਅਕੋਰਡਿੰਗ ਆਈ ਥਿੰਕ ਸ਼ੌਂਕ ਇੱਕ ਹੋਣੇ ਚਾਹੀਦੇ ਆ, ਬੰਦੇ ਦੇ ਡ੍ਰੀਮ ਹੋਣੇ ਚਾਹੀਦੇ ਆ। ਜਦੋਂ ਤੁਹਾਡਾ ਸ਼ੌਂਕ ਹੀ ਨਹੀਂ ਹੈ, ਤੁਹਾਨੂੰ ਮੋਟੀਵੇਟ ਕੀ ਕਰੂਗਾ? ਬਿਲਕੁਲ ਜੀ, ਬਿਲਕੁਲ। ਸ਼ੌਂਕ ਨਾਲ ਹੀ ਬੰਦਾ ਰਾਈਜ਼ ਕਰਦਾ। ਹੁਣ ਕਈ ਲੋਕ ਨੇ ਜਿਹੜੇ ਸ਼ੌਂਕ ਦੇ ਕਰਕੇ ਹੀ ਅੱਗੇ ਵਧੀ ਜਾਂਦੇ। ਕਈਆਂ ਨੂੰ ਘੋੜਿਆਂ ਦਾ ਸ਼ੌਂਕ ਹੈ ਜੀ, ਅਸੀਂ ਰੱਖਦੇ ਹਾਂ। ਕਈਆਂ ਨੂੰ ਗੋਲਡ ਦਾ ਸ਼ੌਂਕ ਹੈ। ਹੁਣ ਜਿਹਨੇ ਗੋਲਡ ਦਾ ਸ਼ੌਂਕ ਪਾਲਿਆ 20 ਸਾਲ ਪਹਿਲੇ, ਅੱਜ ਉਹ ਰਾਜਾ ਹੈ। ਕਿਉਂ? ਕਿਉਂਕਿ ਰੇਟ ਵਧੀ। ਹੁਣ ਇਹ ਸਿੱਧੀਆਂ ਪੈਂਦੀਆਂ। ਅਸੀਂ ਕਹਿੰਦੇ ਆ ਜੀ ਅਸੀਂ ਦਿਮਾਗ ਚਲਾ ਲਿਆ ਤੇ ਅਸੀਂ ਸਿੱਧੀਆਂ ਪੈ ਗਈਆਂ। ਏਦਾਂ ਨਹੀਂ, ਸਿੱਧੀਆਂ ਪੈਂਦੀਆਂ ਕਿਉਂ ਨੇ? ਜਦੋਂ ਤੁਸੀਂ ਆਪਣੇ ਘਰ ਦੀ ਕੋਈ ਵੀ ਸਪੈਸ਼ਲੀ ਵੂਮਨਸ ਨੂੰ, ਜਦੋਂ ਤੁਸੀਂ ਉਹਨਾਂ ਦੀ ਟੇਕ ਕੇਅਰ ਕਰਦੇ ਹੋ ਨਾ, ਉਹ ਰੱਬ ਦਰਵਾਜ਼ੇ ਖੋਲ੍ਹਦੇ। ਸਾਨੂੰ ਲੱਗੇਗਾ ਅਸੀਂ ਬੜੀ ਮਿਹਨਤ ਕਰ ਲਈ। ਮੈਂ ਕਹੂੰਗਾ ਠੀਕ ਹੈ, ਮੈਂ ਮਿਹਨਤ ਕੀਤੀ ਹੈ, ਪਰ ਮੇਰੇ ਨਾਲ ਜਿਹੜੇ ਆਏ ਨੇ ਯਾਰ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ। ਉਹ ਘੱਟ ਤਾਂ ਨਹੀਂ ਕੀਤੀ। ਜੇ ਮੈਂ 16 ਘੰਟੇ ਕੰਮ ਕਰਦਾ, ਉਹਨਾਂ ਨੇ 15 ਕੀਤੇ ਹੋਣੇ। ਜੇ ਮੈਂ 17 ਕਰਦਾ ਸੀ, ਉਹਨਾਂ ਨੇ 16 ਕੀਤੇ ਹੋਣੇ। ਕੋਈ ਬਹੁਤਾ ਫਰਕ ਤਾਂ ਨਹੀਂ ਸੀਗਾ। ਪਰ ਜਦੋਂ ਤੁਸੀਂ ਆਪਣੇ ਘਰ 'ਚ ਸਪੈਸ਼ਲੀ ਵਿਮਨਸ ਦਾ ਧਿਆਨ ਰੱਖਦੇ ਹੋ ਨਾ, ਮੈਂ ਕੋਈ ਮਤਲਬ ਪਾਰਸ਼ਲ ਨਹੀਂ ਹੋ ਰਿਹਾ, ਫਾਦਰ ਨੂੰ ਵੀ ਪੁੱਛੋ, ਭਰਾ ਨੂੰ ਵੀ ਪੁੱਛੋ, ਸਾਰਿਆਂ ਨੂੰ ਪੁੱਛੋ। ਪਰ ਮੇਰੇ ਲਾਈਫ ਵਿੱਚ ਨਾ ਵਿਮਨਸ ਦਾ ਇੱਕ ਬਹੁਤ ਵੱਡਾ ਰੋਲ ਹੈ। ਮੇਰੀ ਮਦਰ ਦਾ, ਮੇਰੀ ਸਿਸਟਰ ਦਾ, ਮੇਰੀ ਵਾਈਫ ਦਾ, ਮੇਰੀ ਬੇਟੀ ਦਾ। ਮੈਂ ਆਪਣੀ ਮਦਰ ਨੂੰ ਪੁੱਛਿਆ, ਮੈਨੂੰ ਰੱਬ ਨੇ ਕੈਨੇਡਾ ਤੋਂ ਚਾਹਤਾ। ਮੈਂ ਆਪਣੀ ਸਿਸਟਰ ਨੂੰ ਪੁੱਛਿਆ, ਮੈਨੂੰ ਰੱਬ ਨੇ ਕੈਨੇਡਾ 'ਚ ਸੈੱਟ ਕਰਤਾ। ਮੈਂ ਆਪਣੀ ਵਾਈਫ ਨੂੰ ਪੁੱਛਿਆ, ਮੈਨੂੰ ਰੱਬ ਨੇ ਤਰੱਕੀ ਦੇ ਦਿੱਤੀ, ਕਾਫੀ ਦੇ ਦਿੱਤੀ। ਜਿੱਥੋਂ ਮੈਂ ਆਇਆ ਸੀ ਉਸ ਹਿਸਾਬ ਨਾਲ ਬਹੁਤ ਤਰੱਕੀ ਦੇ।
ਤੇ ਜਦੋਂ ਮੈਂ ਬੇਟੀ ਨੂੰ ਪੁੱਛਿਆ ਵੀ ਮੈਂ ਤੇਰੀ ਪਿੱਛੇ ਮੁੜ ਕੇ ਵੀ ਨਹੀਂ ਦੇਖਿਆ, ਫਿਰ ਰੱਬ ਨੇ ਮੈਨੂੰ ਮਤਲਬ ਅੱਗੇ ਹੀ ਦੇਖਿਆ, ਮੈਂ ਕਦੀ ਪਿੱਛੇ ਮੁੜ ਕੇ ਦੇਖਣ ਦੀ ਲੋੜ ਹੀ ਨਹੀਂ ਪਈ। ਸੋ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ, ਮਿਹਨਤ ਕਰੋ, ਜਿੰਨੀ ਕਰ ਸਕਦੇ ਹੋ ਕਰੋ, ਪਰ ਨਾਲ ਦੀ ਨਾਲ ਆਪਣੇ ਘਰ ਵਿੱਚ ਜੋ ਤੁਹਾਡੇ ਘਰ 'ਚ ਹੈਗੇ ਨੇ ਉਹਨਾਂ ਦਾ ਧਿਆਨ ਰੱਖੋ, ਉਹਨਾਂ ਨੂੰ ਪੁੱਛੋ, ਉਹਨਾਂ ਦੀ ਨੀਡਸ ਪੂਰੀਆਂ ਕਰੋ। 2016 ਮੇਰੇ ਰਿਸਰਚ ਦੇ ਅਕੋਰਡਿੰਗ ਤੁਸੀਂ ਨਾਰਥ ਯਾਰਕ ਵਿੱਚ ਆਪਣਾ ਜਿਹੜਾ ਹੈ ਉਹ ਪਹਿਲਾ ਸਟੋਰ ਲੱਗਾ। ਬਿਲਕੁਲ 6 ਸਾਲ ਵਿੱਚ ਜੇ ਮੈਨੂੰ ਤੁਹਾਡੀ ਇੰਡਸਟਰੀ ਦਾ ਪਤਾ ਨਹੀਂ ਹੈ, ਇਜ਼ ਇਟ normal for any international student to take their first store after 5 years of working? I would say not really, क्योंकि I was still a student when I got the store. ਮੇਰੀ PR ਵੀ ਨਹੀਂ ਹੋਈ ਸੀ, ਮੇਰਾ ਹਜੇ ਵਰਕ ਪਰਮਿਟ ਆਇਆ ਹੀ ਸੀਗਾ। ਜਨਵਰੀ 'ਚ ਮੇਰਾ ਵਰਕ ਪਰਮਿਟ ਆਇਆ ਸੀ ਕਿ ਪਤਾ ਨਹੀਂ ਫੈਬ 'ਚ ਤੇ ਮਈ ਵਿੱਚ ਮੇਰਾ ਪਹਿਲਾ ਸਟੋਰ ਸੀ। On a funnier note, ਸਭ ਤੋਂ ਜ਼ਿਆਦਾ ਕੀ ਸਪੀਡ ਰਹੀ ਪੀਜ਼ਾ ਬਣਾਉਣ ਦੀ? ਮੈਨੂੰ ਡਿਲੀਵਰੀ ਦਾ ਯਾਦ ਆ, ਮੈਂ 7 ਕੇ 8 ਮਿੰਟ ਵਿੱਚ 6 ਡਿਲੀਵਰੀਆਂ ਕੀਤੀਆਂ ਹੋਈਆਂ। ਇਟ ਵਾਜ਼ ਆਲ ਹਾਊਸਿਸ ਦੋ, ਬਟ ਇਟ ਵਾਜ਼ ਲਾਈਕ ਦ ਫਾਸਟੈਸਟ ਡਿਲੀਵਰੀ ਐਟ ਦੈਟ ਟਾਈਮ। ਜਦੋਂ ਮੈਂ ਇੱਕ ਪੀਜ਼ਾ ਕਿੰਨੀ ਦੇਰ ਬਣਾਉਣ ਦੀ? 30 seconds 40 seconds। ਵਾਓ, ਤਾਂ ਹੀ ਹੁੰਦਾ 30 ਮਿੰਟਸ ਵਿੱਚ ਨਾ ਆਇਆ ਤੇ ਪੈਸੇ ਵਾਪਸ। I know 40 minutes are free। 40 ਮਿੰਟਸ। ਤੇ ਅੱਜ ਦੀ ਡੇਟ ਵਿੱਚ ਸੁੱਖ ਨਾਲ ਇੱਕ ਨਹੀਂ ਦੋ ਨਹੀਂ ਤੁਹਾਡੇ ਮਲਟੀਪਲ ਸਟੋਰਸ ਹੈਗੇ ਨੇ। ਸਕਸੈਸ ਦੇ ਪਿੱਛੇ ਇਹੋ ਜਿਹੀ ਕਿਹੜੀ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਲੋਕੀ ਨਹੀਂ ਸਮਝਦੇ, ਅੱਜ ਕੱਲ ਸਟੂਡੈਂਟ ਨਹੀਂ ਸਮਝਦਾ? ਸਭ ਤੋਂ ਜਿਹੜੀ ਮੇਨ ਚੀਜ਼ ਹੈ ਨਾ, ਉਹ ਇਹ ਹੈ, ਜੋ ਤੁਹਾਡੇ ਲਈ ਕੰਮ ਕਰ ਰਿਹਾ ਨਾ ਉਹਨੂੰ ਐਜ਼ ਅ ਫੈਮਿਲੀ ਮੈਂਬਰ ਸਮਝੋ। ਜਦੋਂ ਤੁਸੀਂ EMPLOYEES ਦਾ ਧਿਆਨ ਰੱਖਦੇ ਹੋ ਨਾ, ਉਹ ਤੁਹਾਡਾ ਧਿਆਨ ਰੱਖਦੇ। EMPLOYEES ਦੇ ਕਰਕੇ ਹੀ ਤੁਸੀਂ ਘਰ ਬੈਠ ਸਕਦੇ ਹੋ, EMPLOYEES ਦੇ ਕਰਕੇ ਹੀ ਸਾਰਾ ਕੁਛ ਹੈ। ਤੇ ਤੁਸੀਂ ਜਦੋਂ ਉਹਨਾਂ ਦਾ ਧਿਆਨ ਰੱਖੋ, ਜਿਨ੍ਹਾਂ ਦੇ ਤੁਹਾਡੇ ਜੋ ਵੀ ਲੈਣ ਦੇ ਰਹੇ ਉਹਨੂੰ ਕਲੀਅਰ ਰੱਖੋ, ਤੇ ਕੋਈ ਪ੍ਰੋਬਲਮ ਆ ਹੀ ਨਹੀਂ ਸਕਦੀ। ਚਲੋ ਮੈਂ ਆਪਣੇ ਹੁਣ ਪੋਡਕਾਸਟ ਦੇ ਸਭ ਤੋਂ ਇੰਪੋਰਟੈਂਟ ਪਾਰਟ ਤੇ ਆਉਣਾ ਚਾਹੁੰਦਾ। ਤੁਸੀਂ 15 ਸਾਲ ਦੇ ਸੀ ਜਦੋਂ ਸਿਰ ਤੋਂ ਬਾਪੂ ਦਾ ਪਰਛਾਵਾਂ ਉੱਠ ਗਿਆ ਜੀ। ਚਲੋ ਖੜਾ ਕੀਤਾ ਆਪਣੇ ਆਪ ਨੂੰ, ਆਪਣੇ ਸ਼ੌਂਕ ਮਾਰੇ ਜਿੱਦਾਂ ਅਸੀਂ ਗੱਲ ਕੀਤੀ। ਆਈ ਕੈਨੇਡਾ, ਆਈ ਥਿੰਕ ਇਹ ਵੀ ਇੱਕ ਰੀਜ਼ਨ ਸੀ ਕਿ ਬਹੁਤ ਜੋਸ਼ ਭਰਿਆ ਸੀ, ਕੁਝ ਕਰਨਾ ਸੀ ਬਾਪੂ ਦੇ ਜਾਣ ਤੋਂ ਬਾਅਦ। ਆ ਕੇ ਤੁਸੀਂ ਪਹਿਲੇ ਦਿਨ ਤੋਂ ਹੀ ਨਾਈਟ ਸ਼ਿਫਟਾਂ ਸ਼ੁਰੂ ਕਰਤੀਆਂ। ਤੁਸੀਂ ਮੈਂਸ਼ਨ ਕੀਤਾ ਮਿਹਨਤ ਵਿੱਚ ਤੁਹਾਡੀ ਉਸ ਟਾਈਮ ਗਰਲਫ੍ਰੈਂਡ ਜੋ ਮੁੰਬਈ ਹੈ ਕਿਰਨ, ਉਹ ਨਾਲ ਹੋਈ, ਇੱਕ ਤੇ ਇੱਕ 11 ਹੋਏ ਕਰਕੇ, ਮਿਹਨਤਾਂ ਕਰਕੇ, ਸ਼ਿਫਟਾਂ ਕਰਕੇ ਤੁਸੀਂ ਆਪਣਾ ਵਿਆਹ ਕੀਤਾ। ਕੋਵਿਡ ਚੱਲ ਰਿਹਾ ਸੀ, ਮਾਂ ਭੈਣ ਜੋ ਤੁਹਾਡੇ ਚ ਲਾਈਫ ਵਿੱਚ ਸਭ ਤੋਂ ਇੰਪੋਰਟੈਂਟ ਸੀ ਉਸ ਟਾਈਮ ਤੇ ਨਹੀਂ ਆ ਸਕੇ। ਕੋਈ ਗੱਲ ਨਹੀਂ, ਤੁਸੀਂ ਵਿਆਹ ਕੀਤਾ। ਵਿਆਹ ਤੋਂ ਬਾਅਦ ਤੁਸੀਂ ਘਰ ਲਿੱਤਾ, ਸਟੋਰ ਬਣਾਏ। ਕਿਰਨ ਨਾਲ ਗੱਲ ਹੋਈ ਸੀ ਮੇਰੀ, ਕਹਿੰਦੀ ਕਿ ਅਸੀਂ ਉੱਤੇ ਮੰਮੀ ਵਾਸਤੇ ਇੱਕ ਅਲੱਗ ਰੂਮ ਬਣਾਤਾ ਸੀ, ਉੱਥੇ ਉਹਨਾਂ ਦੀ ਫੇਵਰੇਟ ਪੇਂਟਿੰਗਸ ਲਗਾਈਆਂ ਸੀ। ਆਣਾ ਸੀ ਉਹਨਾਂ ਨੇ, ਐਵਰੀਥਿੰਗ ਵਾਸ ਸੈਟ, ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਬਿਲਕੁਲ। ਮੰਮੀ ਦੁਨੀਆ 'ਚ ਨਹੀਂ ਰਹੇ। ਕੀ ਟਾਈਮ ਸੀ ਉਹ? ਇਸ ਤੋਂ ਔਖਾ ਕੋਈ ਟਾਈਮ ਦੇਖਿਆ ਜ਼ਿੰਦਗੀ 'ਚ? ਇਸ ਤੋਂ ਔਖਾ ਨਹੀਂ। ਉਹ ਟਾਈਮ ਇਹ ਸੀਗਾ ਕਿ ਇੱਦਾਂ ਲੱਗ ਰਿਹਾ ਸੀ ਕਿ ਲਾਈਫ ਖਤਮ ਆ, ਕੁਛ ਹੈ ਹੀ ਨਹੀਂ, ਅੱਗੇ ਬੱਚਿਆ ਹੀ ਨਹੀਂ ਹੈ। ਕਿਉਂਕਿ ਸਾਰੀ ਲਾਈਫ ਮਾਂ ਤੋਂ ਇਲਾਵਾ ਕੁਛ ਦਿਖਦਾ ਹੀ ਨਹੀਂ ਸੀ। ਲਾਈਫ ਇੱਦਾਂ ਲੱਗਦਾ ਸੀ ਕਿ ਬਸ ਮਾਂ ਹੈਗੀ ਹੈ ਤੇ ਦੁਨੀਆ ਹੈਗੀ ਹੈ, ਮਾਂ ਨਹੀਂ ਹੈ ਤੇ ਦੁਨੀਆ ਖਤਮ। ਉਸ ਤੋਂ ਬਾਅਦ ਵੀ ਰੱਬ ਨੇ ਦੇਖ ਲਓ ਆਪਣੇ ਪੈਰਾਂ 'ਤੇ ਫਿਰ ਖੜਾ ਕਰਾਤਾ। ਫਿਰ ਉਹਨਾਂ ਦੀ ਜਿਹੜੀਆਂ ਲਾਈਫ ਦੀਆਂ ਟੀਚਿੰਗ ਸੀਗੀਆਂ ਉਹਨੂੰ ਫੋਲੋ ਕਰਕੇ ਇੱਥੇ ਪਹੁੰਚ ਗਏ। ਜੋ ਉਹਨਾਂ ਨੇ ਕਿਹਾ ਕੋਸ਼ਿਸ਼ ਕੀਤੀ ਕਿ ਉਹਨੂੰ ਫੋਲੋ ਕਰੀ। ਹੈਗੇ ਆ ਨਹੀਂ ਹੈਗੇ ਆ ਕੋਈ ਗੱਲ ਨਹੀਂ। ਮੈਨੂੰ ਬੜੀ ਗੱਲ ਬੜੀ ਨਾ ਯਾਦ ਆ ਗਈ ਇਸ ਮੰਮਾ ਦੀ ਵੀ ਅਤੇ ਪਾਪਾ ਦੀ। ਮਤਲਬ ਸ਼ੁਰੂ ਤੋਂ ਇੱਕੋ ਗੱਲ ਕਹੀ, ਕਹਿੰਦੇ ਤੁਸੀਂ ਲਾਈਫ ਵਿੱਚ ਕੁਛ ਵੀ ਕਰਨਾ ਨਾ, ਅਸੀਂ ਹੈਗੇ ਆ ਨਹੀਂ ਹੈਗੇ ਆ,
ਇਹ ਸੋਚੋ ਵੀ ਮੇਰਾ ਪਿਓ ਮੇਰੀ ਮਾਂ ਸਾਹਮਣੇ ਬੈਠੀ ਹੈ, ਜੇ ਸਾਹਮਣੇ ਬੈਠੀ ਹੈ ਤੁਸੀਂ ਇਹ ਚੀਜ਼ ਕਰੋਗੇ ਜੋ ਕਰਨ ਲੱਗੇ? ਜੇ ਤੁਸੀਂ ਉਹ ਕਰ ਰਹੇ ਹੋ ਤਾਂ ਠੀਕ ਹੈ, ਤੁਸੀਂ ਸਹੀ ਕਰ ਰਹੇ ਹੋ, ਪਰ ਜੇ ਤੁਹਾਨੂੰ ਲੱਗ ਰਿਹਾ ਕਿ ਜੇ ਮੇਰਾ ਪਿਓ ਮੇਰੇ ਸਾਹਮਣੇ ਬੈਠਾ ਹੁੰਦਾ ਤੇ ਮੈਂ ਇਹ ਚੀਜ਼ ਨਾ ਕਰਦਾ, ਤਾਂ ਉਹ ਨਾ ਕਰ। ਪਰ ਜਿਹਦੇ ਲਈ ਤਰੁਣ ਸਭ ਕੁਝ ਕੀਤਾ, ਭੈਣ ਦਾ ਵਿਆਹ ਕੀਤਾ, ਤੁਸੀਂ ਦੱਸਿਆ ਕਿ ਜੇ ਤੁਸੀਂ ਵਾਪਸ ਆਏ ਸੀ ਕਿ $4 ਸੀ, ਭੈਣ ਦੇ ਵਿਆਹ ਤੇ ਸਭ ਕੁਝ ਲਾਤਾ, ਉਹ ਇਸ ਕਰਕੇ ਲਾਤਾ, ਭਰਾ ਨਹੀਂ ਕਰਦੇ, ਬਹੁਤ ਭਰਾ ਨਹੀਂ ਕਰਦੇ, ਤੁਸੀਂ ਇਸ ਕਰਕੇ ਲਾਤਾ ਕਿ ਭੈਣ ਨੂੰ ਕਿਤੇ ਐ ਨਾ ਲੱਗੇ ਕਿ ਹਾਏ ਜੇ ਮੇਰਾ ਪਿਓ ਸਿਰ ਤੇ ਹੁੰਦਾ ਤੇ ਮੇਰਾ ਵਿਆਹ ਏਦਾਂ ਹੁੰਦਾ। ਤੁਸੀਂ ਜਾਨ ਲਾਤੀ, ਉਸ ਤੋਂ ਬਾਅਦ ਫਿਰ ਰੀਸਟਾਰਟ ਕੀਤਾ, ਫਿਰ ਜਾਨ ਲਈ, ਤੇ ਜਦੋਂ ਇਹ ਸੋਚਿਆ ਕਿ ਮੈਂ ਆਪਣੀ ਮਾਂ ਨੂੰ ਹੁਣ ਐਸ਼ ਕਰਾਵਾਂਗਾ ਤੇ ਮਾਂ ਚਲੀ ਗਈ। ਬਿਲਕੁਲ। ਤੇ ਕਿਤੇ ਨਾ ਕਿਤੇ ਇਮੀਗ੍ਰੈਂਟ ਲਾਈਫ ਤੁਹਾਨੂੰ ਕੀ ਕੁਝ ਸਿਖਾਉਂਦੀ ਹੈ, ਤੁਹਾਡੇ ਕੋਲ ਕੀ ਕੁਝ ਲੈ ਲੈਂਦੀ ਹੈ। ਆਈ ਥਿੰਕ ਲੱਗਦਾ ਨਹੀਂ ਕਿ ਯਾਰ ਮੈਂ ਕਿਤੇ ਹੋਰ ਸਮੇਂ ਆਪਣੀ ਮਾਂ ਨਾਲ ਸਪੈਂਡ ਕਰ ਲੈਂਦਾ ਜੇ ਮੈਂ ਕੈਨੇਡਾ ਨਾ ਹੁੰਦਾ, ਤੇ ਕਿਤੇ ਨਾ ਕਿਤੇ ਇਮੀਗ੍ਰੈਂਟ ਲਾਈਫ ਤੁਹਾਡੇ ਤੋਂ ਸਭ ਕੁਝ ਖਿੱਚ ਲੈਂਦੀ ਹੈ, ਖੋ ਲੈਂਦੀ ਹੈ। ਦੇਖੋ ਇਹ ਜੀ ਦੁਨੀਆ ਦਾ ਦਸਤੂਰ ਹੈ, ਜੇ ਰੱਬ ਇੱਕ ਹੱਥ ਦਿੰਦਾ ਹੈ ਦੂਜੇ ਹੱਥ ਲੈ ਲੈਂਦਾ। ਬਟ ਇਜ਼ਨਟ ਇਟ a very big price to give? ਇਸ ਤੋਂ ਉੱਤੇ ਕੁਝ ਹੈ ਹੀ ਨਹੀਂ ਹੈ ਜੀ, ਮਾਂ ਤੋਂ ਉੱਤੇ ਤਾਂ there is nothing to there is no comparison। ਪਰ ਤੁਸੀਂ ਕਰੋ ਕੀ? ਇਹ ਲਾਈਫ ਹੈ, ਇੱਕ ਰੱਬ ਨੇ ਇੱਕ ਹੀ ਚੀਜ਼ ਆਪਣੇ ਹੱਥ 'ਚ ਰੱਖੀ ਹੋਈ ਹੈ। ਦੇਖੋ ਕਿੰਨੀ ਮਰਜ਼ੀ ਸਾਇੰਸ ਆ ਗਈ, ਕਿੰਨੀਆਂ ਟੈਕਨੋਲੋਜੀਆਂ ਆ ਗਈਆਂ, ਕੀ ਕੁਝ ਲਾਈਫ ਵਿੱਚ ਆ ਗਿਆ, ਪਰ ਜੀਨ ਮਰਨ ਉਹਨੇ ਆਪਣੇ ਕੋਲ ਰੱਖਿਆ ਹੋਇਆ। ਯੂ ਹੈਵ ਟੂ ਐਕਸੈਪਟ ਇਟ। ਜਿੰਨੀ ਜਲਦੀ ਐਕਸੈਪਟ ਕਰ ਲਓ ਕਿ ਓਨੀ ਜਲਦੀ ਤੁਹਾਡੀ ਲਾਈਫ ਈਜ਼ੀ ਹੋ ਜੇ। ਯੂ ਹੈਵ ਟੂ ਐਕਸੈਪਟ ਇਟ। ਤੇ ਮੈਂ ਐਕਸੈਪਟ ਕਰ ਲਿਆ ਕਿ ਠੀਕ ਹੈ, ਇਹਦੇ ਅੱਗੇ ਤਾਂ ਕਿਸੇ ਦਾ ਜ਼ੋਰ ਹੀ ਨਹੀਂ ਹੈ। ਆਈ ਸਟਿਲ ਰਿਮੈਂਬਰ, ਮੈਂ ਅੰਕਲ ਹੈਗੇ ਮੇਰੇ ਇੰਡੀਆ, ਸਾਰੇ ਮੈਨੂੰ ਕਹਿ ਰਹੇ ਜੀ ਠੀਕ ਹੋ ਜਾਂਦੀ ਮੰਮਾ, ਠੀਕ ਹੋ ਜਾਣਗੇ, ਠੀਕ। ਸਾਰਿਆਂ ਨੂੰ ਪਤਾ ਸੀ ਅੰਦਰੋਂ ਕਿ ਸ਼ੀ ਇਜ਼ ਭਰੋਸਾ ਦੇ ਰਹੇ ਸੀਗੇ। ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਆਈ ਰਿਮੈਂਬਰ ਹਿਸ ਵਰਡ, ਕਹਿੰਦੇ ਬੇਟਾ ਹੁਣ ਤਕੜੇ ਹੋਣ ਦਾ ਟਾਈਮ ਆ। That was the first time you realized the gravity the of the situation. that things are serious। and imagine same time ਤੇ mother is serious in the hospital। ਇੱਕ ਰਾਤ ਪਹਿਲੇ ਮੇਰੇ ਘਰੇ ਚੋਰੀ ਹੋਈ, ਮੇਰਾ ਗੋਲਡ ਦਾ ਗਿਆ ਹੀ ਗਿਆ, ਸਾਰਾ ਕੁਝ ਸਭ ਕੁਝ ਚਲੇ ਗਿਆ। they also took my passports and there are rituals which I have to attend in India or do it myself and I don't have passports। ਔਰ ਉਹ ਲਾਈਫ ਵਿੱਚ ਏਦਾਂ ਲੱਗ ਰਿਹਾ ਸੀਗਾ ਕਿ ਜ਼ਿੰਦਗੀ ਖਤਮ ਹੈ। ਲਾਈਕ ਮਤਲਬ ਨਿਹੱਤਾ ਨਹੀਂ ਫੀਲ ਹੁੰਦਾ ਬੰਦੇ ਨੂੰ ਕਿ ਯਾਰ ਸਭ ਕੁਝ ਹੋ ਕੇ ਤੁਹਾਡੇ ਕੋਲੋਂ ਕੁਝ ਨਹੀਂ। ਖੁੱਲ ਕੇ ਤੁਸੀਂ ਰੋ ਵੀ ਨਹੀਂ ਪਾਏ ਬਿਕੋਜ਼ ਵਾਈਫ ਪ੍ਰੈਗਨੈਂਟ ਸੀ ਜੀ, ਪਹਿਲੇ ਬੱਚੇ ਦੇ ਨਾਲ। ਜੀ। ਤੇ ਵਾਈਫ ਨੂੰ ਮੈਂ ਦੇਖਾਂ ਕਿ ਆਪਣੀ ਮਾਂ ਦਾ ਦਮ ਬਣਾਵਾਂ, ਮੈਂ ਕੰਧਾਂ ਵਿੱਚ ਜਾਵਾਂ, ਮੈਂ ਕੀ ਕਰਾਂ? ਕੀ ਇਹਨਾਂ ਦੁੱਖ ਕਿਵੇਂ ਚੜਿਆ? ਰੱਬ ਨੇ ਸ਼ਕਤੀ ਦਿੱਤੀ ਜੀ ਉਦੋਂ। ਕਿਵੇਂ ਮੈਨੂੰ ਅੱਜ ਮੈਂ ਸੋਚਾਂ, ਮੈਨੂੰ ਵੀ ਨਹੀਂ ਪਤਾ ਕੀ ਕਿਵੇਂ ਉਹ ਟਾਈਮ ਨਿਕਲਿਆ, ਕੀ ਉਹ ਸੀਗਾ। ਕੁਝ ਲੋਕ ਨੇ ਜਿਨ੍ਹਾਂ ਨੇ ਉਸ ਵੇਲੇ ਮੇਰੀ ਮਦਦ ਕੀਤੀ ਸੀ, ਉਹ ਮੈਂ ਕਦੇ ਨਹੀਂ ਭੁੱਲ ਨਹੀਂ ਸਕਦਾ। ਮੈਨੂੰ ਪਾਸਪੋਰਟ ਦਿਵਾਉਣ ਵਿੱਚ ਇੱਕ ਦਿਨ ਦੇ ਵਿੱਚ, ਕੋਵਿਡ ਵਿੱਚ ਅਸੀਂ ਗਏ ਐਮਬੈਸੀ ਬੰਦ, ਫਿਰ ਕੁਝ ਘੰਟਿਆਂ ਲਈ ਖੁੱਲੀ ਰਿਕੁਐਸਟ ਕੀਤਾ, ਕਹਿੰਦੇ ਜੀ ਕੋਈ ਗੱਲ ਨਹੀਂ, ਤੁਹਾਡਾ ਕੇਸ ਹੈਗਾ, 4 ਵਜੇ ਆ ਕੇ ਆਪਣਾ ਪਾਸਪੋਰਟ ਲੈ ਜਾਓ। ਉਦੋਂ ਇੱਕ ਵੇ ਦੀ ਟਿਕਟ 2 ਲੱਖ ਰੁਪਏ ਦੀ ਸੀ, ਵਨ ਸਾਈਡ, ਕੋਵਿਡ ਦੇ ਵਿੱਚ। ਹਾਂ, ਮੈਂ ਕਿਹਾ ਠੀਕ ਹੈ ਜੀ। ਅਸੀਂ 2 ਵਜੇ ਉੱਥੋਂ ਨਿਕਲੇ, ਕਹਿੰਦੇ 4 ਵਜੇ ਆ ਕੇ ਪਾਸਪੋਰਟ ਲੈ ਜਾਓ। ਅਸੀਂ ਟਿਕਟ ਬੁੱਕ ਕਰਾਤੀ, ਉਹ ਵੀ ਨਾਨ ਰਿਫੰਡੇਬਲ। ਤੇ 4 ਵਜੇ ਪਾਸਪੋਰਟ ਲੈਣ ਦੇ ਤੇ ਕਹਿੰਦੇ ਪਾਸਪੋਰਟ ਕੱਲ ਆ ਕੇ ਲੈ ਕੇ ਜਾਈ। ਮੈਂ ਕਿਹਾ ਜੀ ਸਾਡੀ ਤਾਂ ਫਲਾਈਟ 8 ਵਜੇ। ਤੇ ਉਦੋਂ ਕਿਹੜਾ ਮੇਰੇ ਕੋਈ ਸਟੋਰ ਚੱਲਦੇ ਸੀਗੇ, ਤਾਂ ਉਦੋਂ ਤਾਂ ਇਹ ਆਪਣਾ ਸਿਸਟਮ ਇੱਦਾਂ ਦਾ ਸੀਗਾ। 2 ਲੱਖ ਵੀ ਬਹੁਤ ਵੱਡੀ ਰਕਮ ਸੀਗੀ। ਮੈਂ ਕਿਹਾ ਜੀ ਕੀ ਗੱਲ ਕਰ ਰਹੇ? ਮੈਨੂੰ ਅੱਜ ਵੀ ਯਾਦ ਹੈ, ਮੈਂ ਉੱਥੇ ਰੋਇਆ, ਬੈਗ ਕੀਤਾ। ਤੇ
they said come tomorrow. वेस्ट हो गई टिकट। रबो कुछ लिंक काम आया, सॉरी टू से कैनेडा च होया मेरे नाल, फोन करवाया किसी को, किसी मिनिस्टर को, फिर उन्होंने मैनू सेम दे दिता। मैं कभी सोचा नहीं सी कि कैनेडा च ये सिस्टम, इंडिया तो चलो सुनिया फोन कराया तो काम हो गया, कैनेडा च नहीं कभी सोचा सीगा कि ये सिस्टम होएगा, पर मैं आ फेस किया। ਦਿਲ 'ਚ ਇੱਕ ਵਾਰ ਕਿਤੇ ਖਿਆਲ ਇਹ ਡਰ ਤੇ ਨਹੀਂ ਆਇਆ ਕਿ ਹਾਏ ਕਿਤੇ ਮੈਂ ਆਪਣੀ ਮਾਂ ਨੂੰ ਮਿਲ ਵੀ ਨਾ ਸਕਾਂ, बहुत आया जी। ਕਿਉਂਕਿ ਪਾਸਪੋਰਟ ਤੋਂ ਬਗੈਰ ਪਾਸਪੋਰਟ ਤੋਂ ਬਿਨਾਂ ਤੁਸੀਂ ਟਰੈਵਲ ਨਹੀਂ ਕਰ ਸਕਦੇ। ਉਦੋਂ ਦਿਲ ਕਰਦਾ ਸੀਗਾ, ਸੱਚੀ ਦੱਸਾਂ ਤੁਹਾਨੂੰ ਮੈਂ, ਉਦੋਂ ਇਹ ਦਿਲ ਕਰਦਾ ਸੀਗਾ ਕਿ ਜ਼ਿੰਦਗੀ 'ਚ ਭਾਵੇਂ ਵਾਪਸ ਨਾ ਆਵਾਂ, ਬਸ ਇੱਕ ਵਾਰੀ ਉੱਥੇ ਪਹੁੰਚ। ਪਰ ਉਹ ਪਹੁੰਚਣ ਵਾਸਤੇ ਵੀ ਪਾਸਪੋਰਟ ਚਾਹੀਦਾ, ਬਿਨਾਂ ਪਾਸਪੋਰਟ ਤੋਂ ਤੁਸੀਂ ਟਰੈਵਲ ਨਹੀਂ ਕਰ ਸਕਦੇ। ਜੇ ਮੈਨੂੰ ਕੋਈ ਕਵੇ ਨਾ ਉਸ ਵੇਲੇ ਕਿ ਭਾਈ ਤੂੰ ਜ਼ਿੰਦਗੀ 'ਚ ਕਦੀ ਵਾਪਸ ਨਹੀਂ ਆ ਸਕਦਾ, ਮੈਂ ਕਹਿਣਾ ਸੀ ਕੋਈ ਗੱਲ ਨਹੀਂ, ਉਹਨੂੰ ਭੇਜ ਦਿਓ ਬਸ ਇੱਕ ਵਾਰ। ਆਈ ਨੋ ਯੂ ਆਰ ਅ ਨੈਵਰ ਗਿਵ ਅਪ ਗਾਈ, ਬਟ ਉਸ ਟਾਈਮ ਤੇ ਕਿਤੇ ਨਾ ਕਿਤੇ ਕੈਨੇਡਾ ਮੂਵ ਰਿਗਰੈਟ ਹੋਇਆ। ਹਾਂਜੀ ਹੋਇਆ, ਬਹੁਤ ਹੋਇਆ, ਕਿਉਂਕਿ ਉਦੋਂ ਤੁਸੀਂ ਇੱਕ ਸਟਰਗਲ ਕਰ ਰਹੇ ਹੋ, ਉਦੋਂ ਤੁਹਾਡੇ ਨਾਲ ਇਹ ਟ੍ਰੈਜਡੀ ਹੋ ਜਾਵੇ, ਦੋ ਟ੍ਰੈਜਡੀਜ਼ ਹੋ ਜਾਣ, ਤੇ ਉਦੋਂ ਲੱਗਦਾ ਕਿ ਯਾਰ ਕੀ ਹੈ ਯਾਰ, ਇਹੋ ਜਿਹੇ ਕੀ ਕਰਨੇ ਆ ਪੈਸੇ ਜਾਂ ਸਕਸੈਸ, ਕਿ ਤੁਸੀਂ ਆਪਣੀ ਮਾਂ ਨਾਲ ਨਹੀਂ ਟਾਈਮ ਸਪੈਂਡ ਕਰ ਸਕੇ ਐਂਡ ਅੱਲਾ ਉਹਨਾਂ ਦਾ ਧਿਆਨ ਨਹੀਂ ਰੱਖ ਸਕੇ। ਮੈਂ ਨਾ ਕਿਤੇ ਖੈਰ ਨੌਜਲਾ ਦੀ ਪਿੱਛੇ ਪੋਡਕਾਸਟ ਸੁਣ ਰਿਹਾ ਸੀ ਐਂਡ ਬੜਾ ਰਿਲੇਟ ਕੀਤਾ ਸਟੋਰੀ ਨਾਲ। ਉਹ ਇਹ ਕਹਿੰਦਾ ਅੱਜ ਮੇਰੇ ਕੋਲ ਸਭ ਕੁਝ ਹੈ, ਫਰਕ ਹੀ ਨਹੀਂ ਪੈਂਦਾ, ਹੈ ਤਾਂ ਠੀਕ ਹੈ, ਨਹੀਂ ਹੈ ਤਾਂ ਠੀਕ ਹੈ, ਕਿਉਂਕਿ ਜਿਹਦੇ ਲਈ ਕਰਨਾ ਸੀ, ਜਿਹਨੂੰ ਦਿਖਾਉਣਾ ਸੀ, ਉਹ ਨਹੀਂ ਹੈ, ਉਹ ਤਾਂ ਹੈ ਨਹੀਂ, ਤੇ ਇਹ ਕਿਸ ਕੰਮ ਦਾ। ਬਿਲਕੁਲ ਆਂਦੀ ਫੀਲਿੰਗ 100% ਜੀ। ਤੇ ਬਹੁਤ ਸਟਰੋਂਗ ਹੈ, ਮੈਂ ਦੇਖਿਆ ਬਹੁਤ ਸਟਰੋਂਗ ਹੋ, ਹੈ ਨਾ। ਜਿਵੇਂ ਮੈਂ ਕਿਹਾ ਕਿ ਸਾਡੇ ਕੋਲ ਤਾਂ ਸੁਣ ਕੇ ਯਾਦ ਨਹੀਂ ਹੋ ਰਿਹਾ ਜਿਹੜੀ ਹੱਡ ਬੀਤੀ ਹੈ, ਬਟ ਕਿਹੜਾ ਆਮ ਸ਼ੋਰ ਤੁਸੀਂ ਉਹਨਾਂ ਨੂੰ ਹਰ ਪਲ ਇੱਕ ਪਲ ਯਾਦ ਕਰਦੇ ਹੋ, ਮਾਂ ਪਿਓ ਇੱਥੇ ਹੁੰਦੇ, ਗੈਟ ਇਟ, ਬਟ ਇਹੋ ਜਿਹਾ ਕਿਹੜਾ ਪਲ ਆਉਂਦਾ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਯਾਰ ਨਹੀਂ ਅੱਜ ਤਰੁਣ ਟੁੱਟ ਗਿਆ, ਦੇਖ ਕੇ ਕਿ ਨਹੀਂ ਇਹ ਚੀਜ਼ ਜਿਹੜੀ ਹੈਗੀ ਹੈ, ਇਹ ਜਿਹੜੀ ਕਿ ਲੱਗਦਾ ਕਿ ਨਹੀਂ ਅੱਜ ਨਹੀਂ। ਰੱਬ ਨਾ ਭਾਜੀ, ਮੈਂ ਦੱਸਾਂ ਕੀ ਗੱਲ ਹੈ, ਜਦੋਂ ਤੁਹਾਡੇ ਘਰ ਬੇਟੀ ਹੋ ਜਾਂਦੀ ਹੈ ਨਾ, ਉਦੋਂ ਚੀਜ਼ਾਂ ਨਾ ਬੜੀਆਂ ਡਿਫਰੈਂਟ ਹੋ ਜਾਂਦੀਆਂ। ਅੱਜ ਪਹਿਲੀ ਵਾਰ ਪੋਡਕਾਸਟ ਜਸ਼ਨ ਹੋ ਰਿਹਾ ਮੇਰਾ। ਜਦੋਂ ਮੰਮਾ, ਇਹ ਵੀ ਦੇਖ ਲਓ ਸਟੋਰੀਆਂ ਨਾ, ਕਈ ਚੀਜ਼ਾਂ ਬੜੀਆਂ ਕਨੈਕਟਡ ਹੁੰਦੀਆਂ ਨੇ। 22 ਅਗਸਤ ਨੂੰ 2007 ਵਿੱਚ ਮੇਰੇ ਫਾਦਰ ਦੀ ਡੈਥ ਹੋਈ। 22 ਅਗਸਤ 2010 ਵਿੱਚ ਮੈਂ ਪਲਾਨ ਕੀਤਾ, ਯੂ ਜਸਟ ਟੋਲਡ ਮੀ। 22 ਅਗਸਤ 2021 ਨੂੰ ਮੇਰੇ ਡਾਟਰ ਹੋਈ। ਵਾਓ। ਠੀਕ ਹੈ, ਮੇਰੇ ਵਾਈਫ ਨੇ ਦਸੰਬਰ ਵਿੱਚ ਕਨਸੀਵ ਕੀਤਾ। ਅਸੀਂ ਦਸੰਬਰ ਐਂਡ ਵਿੱਚ ਮੰਮੀ ਨੂੰ ਦੱਸਿਆ ਕਿ ਅਸੀਂ ਕਿਰਨ ਇਜ਼ ਐਕਸਪੈਕਟਡ। ਹਾਂ, ਕਹਿੰਦੇ ਚਲੋ ਵਧਾਈਆਂ, ਐਂਡ ਸ਼ੀ ਵਾਜ਼ ਵੈਰੀ ਹੈਪੀ ਐਂਡ ਆਫਟਰ 2 weeks she passed. 2 weeks. She passed away in January 14. 2 weeks. So ਉਹਨਾਂ ਨੇ ਸਿਰਫ ਇੱਕ ਨਿਊਜ਼, ਉਹਨਾਂ ਨੇ ਖੁਸ਼ਖਬਰੀ ਆਪਣੀ ਸੁਣਨੀ ਸੀ, ਤੇ ਉਹਨਾਂ ਨੇ ਆਪਣੇ ਆਪ ਨੂੰ, ਤੇ ਆਈ ਰਿਮੈਂਬਰ one of my aunt told me ਜਦੋਂ ਮਦਰ ਦੀ ਡੈਥ ਹੋਈ ਵੀ ਬੇਟਾ ਤੇਰੇ ਘਰੇ ਚੀਨੀ ਨੇ ਆਣਾ, ਪਰ ਆਣਾ ਹੁਣ ਕਿਸੇ ਹੋਰ ਰੂਪ 'ਚ। ਇਹ ਮੈਂ ਸੁਣਿਆ ਕਿ ਬੇਟੀ ਦੀਆਂ ਹਰਕਤਾਂ, ਸ਼ਕਲ, ਸਭ ਕੁਝ ਮੰਮੀ ਤੇ ਤੁਹਾਡੇ ਜ਼ੈਰੋਕਸ ਕਾਪੀ। ਇਹ ਵੀ ਰੱਬ ਦੇ ਦਸਤੂਰ ਹੈ। ਮੈਂ ਨਾ ਆਪਣਾ ਉਹਨੂੰ ਮਤਲਬ ਗੱਲਾਂ ਉਹਦੀਆਂ ਸੁਣ ਕੇ ਨਾ ਮੈਨੂੰ ਇਦਾਂ ਲੱਗਦਾ ਕਈ ਵਾਰੀ ਕਿ ਯਾਰ ਇਹ ਮੰਮੀ ਬੋਲ ਰਹੇ। ਅਸੀਂ ਹੁਣੇ ਪਿਛਲੇ ਮੰਥ ਹੀ ਇੰਡੀਆ ਤੋਂ, ਐਕਚੁਅਲੀ ਐਸੀ ਮੰਥ ਹੀ ਇੰਡੀਆ ਤੋਂ ਵਾਪਸ ਆਏ 1 ਮਹੀਨਾ ਲਗਾ ਕੇ, ਤੇ ਮੇਰਾ ਮਨ ਹੀ ਇਹ ਸੀਗਾ ਕਿ ਇੰਡੀਆ ਜਾਵੇ, ਆਪਣਾ ਸਾਰੇ ਕਜ਼ਨਸ ਨਾਲ ਟਾਈਮ ਸਪੈਂਡ ਕਰੇ, ਤੇ ਥੋੜਾ ਇੰਡੀਆ ਨਾਲ ਕਨੈਕਟਡ ਰਵੇ ਆਪਣੀ ਰੂਟਸ ਨਾਲ ਨਾ। ਤੇ ਉਹ ਦਿੱਲੀ ਏਅਰਪੋਰਟ ਤੇ ਪਹੁੰਚੀ ਹੈ ਮੇਰੀ ਬੇਟੀ, ਤੇ ਨਾਰਮਲ ਇੱਕ ਬੱਚਾ ਹੀ ਕਹੇਗਾ ਕਿ ਯਾਰ ਆਈ ਵਾਂਟ ਟੂ ਮਿਸ ਮਾਈ ਕਜ਼ਨ,
ਇੰਨਾ ਖੇਲਣ ਤੋਂ ਬਾਅਦ ਇੰਨਾ ਟਾਈਮ ਸਪੈਂਡ ਕਰ she is like they're gonna miss me so much and this was a typical my mother answer ਓ ਵਾਓ ਐ ਜਦੋਂ ਉਹਨੂੰ ਇਹ ਚੀਜ਼ਾਂ ਸੁਣਦੇ ਆ ਮੈਨੂੰ ਤਾਂ ਇਹ ਲੱਗਦਾ ਕਿ ਰੱਬ ਨੇ ਠੀਕ ਹੈ ਕਾਫੀ ਕੁਝ ਖੋਇਆ ਹੈ, ਪਰ ਉਹਦੇ ਰੂਪ ਵਿੱਚ ਸਾਰਾ ਕੁਝ ਇੱਕ ਤਰ੍ਹਾਂ ਦਾ ਵਾਪਸ ਕਰਤਾ ਹੈ ਕਿ ਉਹ she is doing everything what she can to make sure ਕਿ now ਹੁਣ ਕੀ ਹੋ ਰਿਹਾ ਨਾ, ਯਾਦ ਮੰਮੀ ਦੀ ਹਰ ਗੱਲ ਤੇ ਉਹਨੂੰ ਦੇਖ ਕੇ ਆਉਂਦੀ ਹੈ, ਬਟ ਇਹ ਨਾ ਫਨੀ ਵੇ ਜਿਹਦੀਆਂ ਹਰਕਤਾਂ ਐਂਡ ਉਹਦੀਆਂ ਗੱਲਾਂ, ਉਹਦਾ ਕੌਨਫੀਡੈਂਸ, ਲਾਈਫ ਦਾ ਸਰਕਲ ਨਹੀਂ ਹੈ ਵੈਸੇ। ਇਟ ਇਜ਼ ਕਿੰਨਾ ਬਿਊਟੀਫੁਲ। ਅਗੇਨ ਵੈਨ ਯੂ ਸਟਾਰਟਡ ਯੂ ਸੈਡ ਕੁਝ ਚੀਜ਼ਾਂ ਦੇ ਆਨਸਰ ਸਾਇੰਟਿਸਟ ਕੋਲ ਵੀ ਨਹੀਂ ਹੈ। ਨਹੀਂ ਲਾਈਕ ਕਿੱਦਾਂ ਰੱਬ ਇੱਕ ਚੀਜ਼ ਲੈਂਦਾ, ਇੱਕ ਚੀਜ਼ ਦਿੰਦਾ, ਫਿਰ ਇੱਕ ਚੀਜ਼ ਲੈਂਦਾ ਐਂਡ ਆਊਟ ਉਹਨੂੰ ਪੈਕ ਕਰਕੇ ਫਿਰ ਦੇ ਦਿੰਦਾ। ਪਰ ਪ੍ਰੋਵਾਈਡਡ, ਮੈਂ ਘੁਮਾ ਕੇ ਸੌਰੀ ਮੇਰਾ ਫੇਵਰਿਟ ਵਰਡ ਹੈ ਮੈਂ ਕਰਾਂਗਾ, ਪ੍ਰੋਵਾਈਡਡ ਤੁਹਾਡੀ ਨੀਅਤ ਬਹੁਤ ਮੈਟਰ ਕਰਦੀ ਹੈ। ਕਰਦੀ ਹੈ। ਨੀਅਤ ਮੈਟਰ ਕਰਦੀ ਹੈ, ਤੁਹਾਡੇ ਕਰਮ ਵੀ ਬਹੁਤ ਮੈਟਰ ਕਰਦੇ ਆ। ਤੇ ਤੁਸੀਂ ਕਿਸੇ ਵਾਸਤੇ ਦੇਖੋ ਦੁਨੀਆ ਕਰਦੀ ਹੈ ਇੱਕ ਦੂਜੇ ਦੇ। ਮੈਂ ਇੱਕੋ ਹੀ ਗੱਲ ਕਹਿਣਾ, ਬਿਨਾਂ ਮਤਲਬ ਤੋਂ ਕਰਕੇ ਦੇਖੋ, ਸਵਾਦ ਹੀ ਲੱਗ ਕਰਨਾ ਹੈ ਨਾ ਕਿਸੇ ਲਈ ਕਰੋ, ਠੀਕ ਹੈ। ਦੇਖੋ ਬਿਨਾਂ ਲੈਣ ਦੇਣ ਦੇ ਦੁਨੀਆ ਨਹੀਂ ਚੱਲਦੀ, ਕੰਟਰੀਜ਼ ਨਹੀਂ ਚੱਲਦੀਆਂ, ਬਟ ਕੁਝ ਪਾਰਟ ਆਪਣਾ ਇਹੋ ਜਿਹਾ ਰੱਖੋ ਕਿ ਤੁਹਾਨੂੰ ਕੋਈ ਮਤਲਬ ਨਹੀਂ ਹੈ। ਵਿਦਾਊਟ ਸੈਲਫਿਸ਼ਨੈਸ, ਵਿਦਾਊਟ ਮੋਟਿਵ, ਜ਼ੀਰੋ ਮੋਟਿਵ ਕੁਝ ਕਰੋ, ਭਾਵੇਂ ਮੈਂ ਕਹਿੰਦਾ $1 ਦਾ ਹੀ ਕਰ ਲਓ, ਕੋਈ ਬਹੁਤ ਵੱਡਾ ਕਰਨ ਦੀ ਲੋੜ ਨਹੀਂ ਹੈ, ਪਰ ਕਰੋ। ਉਹ ਜੋ ਨੀਂਦ ਆਉਂਦੀ ਹੈ, ਜੋ ਸਕੂਨ ਔਰ ਜੋ ਬੈਟਰ ਫੀਲਿੰਗ ਆਉਂਦੀ ਹੈ, ਉਸ ਤੋਂ ਉੱਤੇ ਕੋਈ ਫੀਲਿੰਗ ਹੀ ਨਹੀਂ ਹੈ। ਤੁਹਾਡੇ ਅਕਾਊਂਟ ਦੇ $1 ਮਿਲੀਅਨ ਵਿਆਹ ਹੋਵੇ, $1 ਬਿਲੀਅਨ ਵਿਆਹ ਹੋਵੇ, ਉਹ ਸਕੂਨ ਨਹੀਂ ਹੈ। ਤਾਂ ਮੈਂ ਥੋੜਾ ਟੌਪਿਕ ਤੇ ਵਾਪਸ ਆਵਾਂਗਾ ਆਪਣਾ ਜੋ ਸਾਡਾ ਕੋਰ ਹੈ ਇੰਟਰਨੈਸ਼ਨਲ ਸਟੂਡੈਂਟ ਦੀ ਸਟਰਗਲ ਤੇ। ਕਹਿੰਦੇ ਨੇ ਵਿਦਾਊਟ ਫਾਇਰ ਦੇਰ ਇਜ਼ ਨੋ ਸਮੋਕ। ਐਬਸੋਲਿਊਟਲੀ ਗਲਤੀਆਂ ਸਾਡੇ ਸਟੂਡੈਂਟਸ ਤੋਂ ਵੀ ਹੁੰਦੀਆਂ, ਦੇਰ ਆਰ ਸਮ ਰੋਟਨ ਐਪਲਸ, ਬਟ ਇਨ ਜਨਰਲ ਇਨ ਟੋਟੈਲਿਟੀ ਇੰਟਰਨੈਸ਼ਨਲੀ ਆਪਣਾ ਇੰਟਰਨੈਸ਼ਨਲ ਸਟੂਡੈਂਟ ਇਸ ਟਾਈਮ ਕਿੱਥੇ ਗਲਤ ਜਾ ਰਿਹਾ? ਦੇਖੋ ਸੰਗਤ ਹੀ ਹੈ। ਮੈਂ ਤਾਂ ਕਹਾਂ ਤੁਸੀਂ if you want to be a successful person, sit with a successful person. ਨਹੀਂ, ਬਟ ਨੈਗੇਟਿਵਿਟੀ ਅਟਰੈਕਟ ਕਰਦੀ ਹੈ। ਜੇ ਮੈਂ ਨਵਾਂ ਆਇਆ, ਹਰ ਬੰਦਾ ਤਰੁਣ ਨਹੀਂ ਹੈ। ਜੇ ਮੈਂ ਨਵਾਂ ਆਇਆ, ਮੇਰਾ ਵੀ ਦਿਲ ਕਰਦਾ ਮੈਂ ਘਰੋਂ ਨਿਕਲ ਕੇ ਆਇਆ, ਮੈਂ ਗੇੜੀਆਂ ਲਾਵਾਂ, ਮੈਂ ਵੀ 2 ਡਰਿੰਕਾਂ ਲਾਂ, ਮੈਂ ਵੀ ਫੇਸਬੁੱਕਾਂ 'ਤੇ ਫੋਟੋ ਪਾਵਾਂ। ਈਵਨ ਇਫ ਯੂ ਟਰਾਈ ਟੂ ਸਟਾਪ, ਕਿਤੇ ਨਾ ਕਿਤੇ ਤੁਹਾਨੂੰ ਇਟਸ ਇਹ ਟੈਂਡੈਂਸੀ ਹੈ, ਨੈਗੇਟਿਵਿਟੀ ਅਟਰੈਕਟਸ ਯੂ, ਨੈਗੇਟਿਵਿਟੀ ਮਲਟੀਪਲਾਈਜ਼ ਇਟਸੈਲਫ। ਮੇਰਾ ਰੂਮਮੇਟ ਜੀ 6 ਦਿਨ ਪਾਰਟੀ ਕਰਦਾ ਸੀ, ਮੇਰਾ ਰੂਮਮੇਟ 6 ਮਹੀਨੇ ਜੌਬ ਨਹੀਂ ਕਰਦਾ ਸੀ। ਇਸ ਤੋਂ ਜ਼ਿਆਦਾ ਨੈਗੇਟਿਵਿਟੀ ਕੀ ਹੋਏਗੀ ਜਿਹਦੇ ਵਿੱਚ ਮੈਂ ਆਪ ਰਿਹਾ। ਲਾਈਫ ਵਿੱਚ ਤੁਹਾਨੂੰ ਹਰ ਪਾਸੇ ਨੈਗੇਟਿਵਿਟੀ ਵੀ ਮਿਲੇਗੀ, ਪੋਜ਼ਿਟਿਵਿਟੀ ਵੀ ਮਿਲੇਗੀ। ਤੁਸੀਂ ਦੇਖੋ ਤੁਸੀਂ ਕੀ ਲੈਣਾ। ਚਲੋ ਐਜ਼ ਤਰੁਣ ਨਹੀਂ, ਐਜ਼ ਅ ਬਿਜ਼ਨਸ ਓਨਰ, ਐਜ਼ ਅ ਪੀਜ਼ਾ ਦੇ ਮਲਟੀਪਲ ਸਟੋਰਸ ਦਾ ਓਨਰ, ਮੈਂ ਕੁਐਸਚਨ ਫਿਰ ਪੁੱਛਦਾ, ਕਿਆ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਇੰਡੀਆ ਤੋਂ ਆ ਰਹੀ ਹੈ ਆਲਸੀ ਹੋ ਗਈ ਹੈ? ਕਿਆ ਅੱਜ ਕੱਲ੍ਹ ਦੀ ਪੀੜ੍ਹੀ ਜੋ ਇੰਡੀਆ ਤੋਂ ਆ ਰਹੀ ਹੈ ਬਹਾਨੇ ਲੱਭਦੀ ਹੈ, ਸ਼ਾਰਟਕਟਸ ਲੱਭਦੇ ਹੈ? ਦੇ ਵਾਂਟ ਕੁਇਕ ਫੇਮ, ਕੁਇਕ ਸਕਸੈਸ, ਕੁਇਕ ਮਨੀ, ਐਂਡ ਵੀ ਨੋ ਦੇयर इज नो ਸ਼ਾਰਟਕਟ ਟੂ ਸਕਸੈਸ। 100% ਆਈ ਐਗਰੀ। ਪਰਸੈਂਟੇਜ ਹੈ ਨਾ ਜਿਹੜੀ ਇਹ ਜਿਹੜਾ ਦੀ ਤੁਸੀਂ ਗੱਲ ਕਰ ਰਹੇ, ਵੱਧ ਗਈ ਹੈ। ਪਹਿਲੇ ਨਾ ਮਿਹਨਤ ਵਾਲਾ ਪਾਸਾ ਹਾਇਰ ਸੀਗਾ, ਜ਼ਿਆਦਾ ਬੱਚੇ ਮਿਹਨਤ ਕਰਦੇ ਸੀ, ਤੇ ਇੱਦਾਂ ਦੇ ਬੱਚੇ ਥੋੜੇ ਜਿਹੜੇ ਘੱਟ ਮਿਹਨਤ ਵਾਲੇ ਥੋੜੇ ਸੀਗੇ। ਹੁਣ ਉਹਨਾਂ ਦਾ ਪੋਰਸ਼ਨ ਵੱਧ ਗਿਆ, ਤਾਂ ਕਰਕੇ ਨਾ ਇਹ ਸਾਰਾ ਹਾਈਲਾਈਟ ਔਰ ਸਾਰਾ ਕੁਛ ਇਹ ਚੀਜ਼ਾਂ ਤਾਂ ਵੱਧ ਰਹੀਆਂ। ਪਹਿਲੇ ਕੁਛ ਸੀਗਾ ਛੁਪ ਜਾਂਦਾ ਸੀਗਾ। ਪਹਿਲੇ 10 ਬੱਚਿਆਂ ਚੋਂ ਨਾ 7 ਮਿਹਨਤੀ ਸੀਗੇ, 3 ਇੱਦਾਂ ਦੇ ਸੀਗੇ। ਹੁਣ 7 ਇੱਦਾਂ ਦੇ ਹੋ ਗਏ, 3 ਮਿਹਨਤੀ ਹੋ ਗਏ, ਤਾਂ ਕਰਕੇ ਸਾਰੀ ਪ੍ਰੋਬਲਮ ਆ। ਬਟ ਤਰੁਣ ਇਹ ਪ੍ਰੋਬਲਮ ਸਿਰਫ ਇੰਟਰਨੈਸ਼ਨਲ ਸਟੂਡੈਂਟ ਦੀ ਨਹੀਂ ਹੈ। ਮੈਂ ਆਈ ਕੁਡ ਬੀ ਰੋਂਗ, ਬਟ ਮੇਰੀ ਅੰਡਰਸਟੈਂਡਿੰਗ ਇੰਨੀ ਹੈਗੀ ਹੈ ਕਿ ਜੋ ਇੱਥੇ ਦੇ ਐਗਜ਼ਾਮਪਲ ਹੈਗੇ ਹੈ ਬੱਚੇ, ਉਹ not everyone, again I'm not generalizing it on camera, but ਉਹ ਜ਼ਿਆਦਾ ਡਿਸਕਨੈਕਟਡ ਹੈ ਆਪਣੇ ਪੇਰੈਂਟਸ ਨਾਲ। ਮੈਂ ਆਪਣੀ ਹਰ ਬੀਤੀ ਸੁਣਾਉਣਾ, ਮੈਂ ਆਪਣੇ ਫਰੈਂਡਸ ਦੇ ਇੱਥੇ ਘਰ ਜਾਣਾ ਜਿਨ੍ਹਾਂ ਦੇ ਬੱਚੇ ਇੱਥੇ ਐਗਜ਼ਾਮਪਲ ਹੈਗੇ ਹੈ, ਸਿੱਧੇ ਮੂੰਹ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦੇ, 100% ਨਹੀਂ ਬੁਲਾਉਂਦੇ। ਮੈਂ ਇੱਕ ਫਰੈਂਡ ਦੇ ਘਰ ਕਿਹਾ, ਉਹਨੇ ਕੁੜੀ ਅੱਗੋਂ ਆ ਕੇ ਨਿਕਲ ਗਈ, ਉਹਨੇ ਕਿਹਾ ਕਿ ਪੁੱਤ ਸਤਿ ਸ਼੍ਰੀ ਅਕਾਲ ਬੁਲਾਓ,
ਉਹ ਕੁੜੀ ਅੱਗੇ ਆ ਕੇ ਮੈਨੂੰ ਕਹਿੰਦੀ ਸਤਿ ਸ਼੍ਰੀ ਅਕਾਲ। ਮੈਂ ਕਿਹਾ ਅਗਲੀ ਵਾਰ ਕਿਹਾ, ਮੈਂ ਕਿਹਾ ਵੀਰ ਮੇਰਿਆ ਤੂੰ ਸਤਿ ਸ਼੍ਰੀ ਅਕਾਲ ਨਾ ਬੁਲਵਾ, ਉਹ ਠੀਕ ਹੈ। ਬਟ ਇੰਨੇ ਡਿਸਕਨੈਕਟ ਕਰਦੇ ਕੀ ਕਰੀਏ, ਸੁਣਦੇ ਹੀ ਨਹੀਂ। ਆਈ ਥਿੰਕ ਇਹ ਪ੍ਰੋਬਲਮ ਜਿਹੜੀ ਡਿਸਕਨੈਕਸ਼ਨ ਦੀ ਹੈ, ਇਹ ਇੰਟਰਨੈਸ਼ਨਲ ਸਟੂਡੈਂਟਸ ਤੋਂ ਜ਼ਿਆਦਾ ਜਿਹੜੇ ਇੱਥੇ ਲੋਕਲ ਨੇ ਉੱਥੇ ਜ਼ਿਆਦਾ ਹੈ। ਕਿਉਂ ਹੈ ਦੱਸੋ, ਮੈਨੂੰ ਪਤਾ ਕਿਉਂ। ਕਿਉਂਕਿ ਬੱਚਿਆਂ ਦਾ ਟਾਈਮ ਨਹੀਂ ਦਿੱਤਾ। ਐਗਜ਼ੈਕਟਲੀ। ਹੁਣ ਜੇ ਫੋਕਸ ਪੈਸਿਆਂ ਤੇ ਰੱਖਣਾ ਹੈ ਤੇ ਉਹ ਪੈਸਾ ਮਿਲ ਜਾਏਗਾ ਤੁਹਾਨੂੰ, ਫਿਰ ਬੱਚੇ ਨਹੀਂ ਸਹੀ ਨਿਕਲਣਗੇ। ਦੇਖੋ ਲਾਈਫ ਵਿੱਚ ਬੈਲੈਂਸ ਬਣਾਉਣਾ ਬਹੁਤ ਜ਼ਰੂਰੀ ਹੈ। ਮੈਂ ਨਹੀਂ ਕਹਿੰਦਾ ਤੁਸੀਂ ਘਰੇ ਬਹਿ ਜਾਓ, ਓਬਵੀਅਸਲੀ ਘਰੇ ਬਹਿ ਕੇ ਵੀ ਨਹੀਂ ਗੁਜ਼ਾਰਾ ਹੈਗਾ, ਪਰ ਵਰਕਆਊਟ ਕਰੋ ਕਿ ਅਗਲੇ ਤੋਂ ਇੰਨੇ ਅਸੀਂ ਆਪਣੇ ਬੱਚਿਆਂ ਨਾਲ ਕੁਆਲਿਟੀ ਟਾਈਮ ਸਪੈਂਡ ਕਰਨਾ ਹੈ। ਮੈਂ ਲਾਸਟ ਵਿੱਚ ਤਰੁਣ, ਮੈਂ ਲਾਸਟ ਵਿੱਚ ਇਹੀ ਪੁੱਛਣਾ ਚਾਹਾਂਗਾ, ਉਹ ਛੋਟਾ ਜਿਹਾ ਜਿਹੜਾ ਤਰੁਣ ਸੀ, ਜਿਹੜਾ ਹੈਡਰੈਸਟ ਨੂੰ ਥੱਲੇ ਰੱਖ ਕੇ ਗੱਡੀ ਚਲਾਉਂਦਾ ਸੀ, ਉਹ ਤਰੁਣ ਸੀ ਜਿਹਨੇ 18-20 ਘੰਟੇ ਸ਼ਿਫਟਾਂ ਤੇ ਆਏ ਦਾ ਮਜ਼ਾਕ ਹੈ। ਬਿਲਕੁਲ। ਜਿਹਨੇ ਆਪਣੀ ਭੈਣ ਦਾ ਵਿਆਹ ਕੀਤਾ, ਜਿਹੜਾ $4 ਲੈ ਕੇ ਵਾਪਸ ਕੈਨੇਡਾ ਆਇਆ, ਅੱਜ ਉਹ ਸਕਸੈਸਫੁਲ ਤਰੁਣ ਹੈਗਾ। ਜੇ ਅਗਲੇ 5 ਮਿੰਟ ਲਈ ਮੈਂ ਕਹਾਂ ਕਿ ਤੁਹਾਡੇ ਮਾਪਿਓ ਇਹ ਚੀਜ਼ ਸੁਣ ਰਹੇ ਨੇ, ਇਹ ਮਾਪਿਓ ਨੂੰ ਕੀ ਕਹੋਗੇ? ਇੱਕ ਸਕਸੈਸਫੁਲ ਤਰੁਣ ਆਪਣੇ ਮਾਪਿਓ ਨੂੰ ਕੀ ਕਹੇਗਾ? ਮੈਂ ਮਾਪਿਓ ਨੂੰ ਇੱਕੋ ਹੀ ਗੱਲ ਕਹਾਂਗਾ ਕਿ ਮੇਰੇ ਕੋਲ ਆ ਜਾਓ ਤੇ ਮੇਰਾ ਸਾਰਾ ਸਕਸੈਸ ਚਲੇ ਜਾਵੇ। ਮੈਨੂੰ ਕੁਝ ਚਾਹੀਦਾ ਹੀ ਨਹੀਂ ਹੈ ਇਸ ਟਾਈਮ, ਕਿਉਂਕਿ ਸਾਰਾ ਕੁਝ ਦੇਖ ਲਿਆ। ਹੁਣ ਏਦਾਂ ਲੱਗਦਾ ਕੁਝ ਫਰਕ ਹੀ ਨਹੀਂ ਹੈ। ਕੀ ਹੈ ਸਕਸੈਸਫੁਲ ਹੋਈ ਹੈ ਮੇਰੇ ਹਿਸਾਬ ਨਾਲ ਜਿਹੜਾ ਆਪਣੇ ਮਾਪਿਓ ਨੂੰ ਬਿਜ਼ਨਸ ਕਲਾਸ 'ਚ ਟਰੈਵਲ ਕਰਾਵੇ, ਵਰਲਡ ਵਿੱਚ ਘੁਮਾਵੇ, ਉਹਨਾਂ ਦੇ 32 ਦੰਦਾਂ 'ਚੋਂ ਚੀਜ਼ ਬਾਅਦ 'ਚ ਆਵੇ, ਪਹਿਲੇ ਖੜੀ ਹੋਵੇ। ਸਕਸੈਸ ਤਾਂ ਦੇਖੋ ਰੀਅਲ ਸਕਸੈਸ ਹੋਈ ਹੈ। ਹੁਣ ਜਿਨ੍ਹਾਂ ਦੇ ਮਾਪਿਓ ਹੈਗੇ ਆ, ਮੈਂ ਕਹਾਂਗਾ ਉਹ ਸਕਸੈਸਫੁਲ ਹੋਈ ਨੇ ਜਿਹੜੇ ਆਪਣੇ ਮਾਪਿਓ ਦੀ ਸ਼ੌਕ ਪੁਗਾ ਸਕਦੇ। ਹੁਣ ਮੇਰੇ ਮਾਪਿਓ ਨਹੀਂ ਹੈਗੇ, ਮੈਂ ਇਸ ਕਰਕੇ ਕਹਿੰਦਾ ਸਕਸੈਸ ਇਹ ਹੈ ਇਹਦੀ ਸੋਚ। ਕੀ ਹੋਰ ਮੈਂ ਕੀ ਕਹਾਂ, ਕਿਉਂਕਿ ਜੋ ਮੈਂ ਕਰਨਾ ਚਾਹੁੰਦਾ ਉਹ ਤਾਂ ਮੈਂ ਕਰ ਨਹੀਂ ਪਾਉਣਾ ਸਕਦਾ। ਰੱਬੋਂ ਹੀ ਅੱਜ ਮੈਨੂੰ ਕਹੇ ਤੇਰਾ ਸਾਰਾ ਕੁਝ ਵਾਪਸ ਲੈ ਲੈਣਾ, ਮੈਂ ਕਹਿੰਦਾ ਲਓ ਜੀ ਚੱਕੋ, ਮੈਂ ਫਿਰ ਕਮਾ ਲਾਂਗਾ। ਮੈਨੂੰ ਕੌਨਫੀਡੈਂਸ ਹੈਗਾ। ਉਹਨਾਂ ਦੇ 40-50 ਸਾਲ ਹੋਰ ਵਧਾ ਦਿਓ ਕਿ ਮੈਂ ਐਟਲੀਸਟ ਉਹਨਾਂ ਵਾਸਤੇ ਕਰ ਸਕ। With this heavy heart Tarun, ਬਹੁਤ ਅੱਛਾ ਲੱਗਾ। ਸੋਚਿਆ ਸੀ ਕਿ ਸਿਰਫ ਗੱਲਾਂ ਕਰਾਂਗੇ ਇੰਟਰਨੈਸ਼ਨਲ ਸਟੂਡੈਂਟ ਦੇ ਸਟਰਗਲ ਦੀਆਂ, ਬਟ ਆਈ ਥਿੰਕ ਇਹ ਕਨਵਰਸੇਸ਼ਨ ਜਿਸ ਪਾਸੇ ਚਲੇਗੀ ਮੈਨੂੰ ਕੋਈ ਅਦਾ ਰਿਗਰੈਟ ਨਹੀਂ ਹੈ, ਬਿਕੋਜ਼ ਐਸ ਸੋਲ ਟਾਕ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇੱਕੋ ਟੌਪਿਕ ਤੇ ਰਹਿ ਕੇ ਸਕ੍ਰਿਪਟਡ ਬੋਲਣਾ। ਤੁਸੀਂ ਬੋਲਣਾ ਹੀ ਨਹੀਂ ਹੈ, ਇਹ ਰੂਹ ਤੋਂ ਰੂਹ ਦਾ ਕਨੈਕਸ਼ਨ ਹੈ। ਬਿਲਕੁਲ। ਔਰ ਗੱਲਾਂ ਸਾਰੀਆਂ ਆਪਣੀਆਂ ਜੋ ਰੂਹ ਹੈ ਉਹ ਬਾਹਰ ਆਣੀ ਚਾਹੀਦੀ ਹੈ। ਬਿਲਕੁਲ ਇਹੀ ਸਾਡਾ ਇੱਕ ਫੋਕਸ ਹੈ। ਤਰੁਣ ਦੀ ਓਨਰ ਨਹੀਂ ਸੁਣਨਾ, ਤਰੁਣ ਦਾ ਬਿਜ਼ਨਸਮੈਨ ਨਹੀਂ ਸੁਣਨਾ। ਹਾਂ, ਉਹ ਜਿਹੜਾ ਛੋਟਾ ਜਿਹਾ ਤਰੁਣ, ਮੈਂ ਫਿਰ ਰਿਪੀਟ ਕਰਾਂਗਾ, ਹੈਡਰੈਸਟ ਨੂੰ ਥੱਲੇ ਰੱਖ ਕੇ ਗੱਡੀ ਚਲਾਉਂਦਾ ਸੀ ਸਟੀਅਰਿੰਗ ਦੇ ਵਿੱਚੋਂ, ਉਹ ਸੁਣਨਾ ਹੈ। ਜਿਹੜਾ ਤਰੁਣ 15 ਸਾਲ ਤੇ ਜਦੋਂ ਡੈਡੀ ਪੂਰੇ ਹੋਏ ਉਦੋਂ ਕਮਲਾ ਹੋ ਗਿਆ, ਉਹ ਸੁਣਨਾ ਹੈ। ਜਦੋਂ ਮੰਮੀ ਪੂਰੇ ਹੋ ਗਏ ਤੇ ਪਾਸਪੋਰਟ ਨਹੀਂ ਸੀ ਇੰਡੀਆ ਜਾਣ ਲਈ, ਤਰੁਣ ਉਹ ਸੁਣਨਾ ਹੈ। ਉਹ ਸੁਣਨਾ ਸੀ ਤੇ ਅਸੀਂ ਸੁਣਿਆ। ਥੈਂਕ ਯੂ ਸੋ ਵੈਰੀ ਮਚ, ਥੈਂਕ ਯੂ ਵੈਰੀ ਮਚ। ਬਹੁਤ ਅੱਛਾ ਲੱਗਿਆ ਸੁਣ ਕੇ। ਥੈਂਕ ਯੂ। ਨਹੀਂ ਥੈਂਕ ਯੂ ਤੁਹਾਡਾ ਜੀ, ਜਿਨ੍ਹਾਂ ਨੇ ਇੰਨਾ ਮਿਹਨਤ ਨਾਲ ਸਾਰਾ ਕੁਝ ਤਿਆਰੀ ਕੀਤੀ, ਸਾਰਾ ਕੁਝ ਪਤਾ ਕੀਤਾ। ਬਟ ਇਟ ਵਾਜ਼ ਬੜਾ ਅੱਛਾ ਲੱਗਿਆ। ਇੱਦਾਂ ਕਈ ਵਾਰੀ ਕੀ ਹੁੰਦਾ ਨਾ, ਤੁਸੀਂ ਉਹ ਦਿਲ ਦੀਆਂ ਗੱਲਾਂ ਖੋਲ੍ਹਣਾ ਚਾਹੁੰਦੇ ਹੋ ਪਰ ਕੋਈ ਸੁਣਨ ਵਾਲਾ ਹੀ ਨਹੀਂ ਹੁੰਦਾ। ਮੈਨੂੰ ਬਹੁਤ ਅੱਛਾ ਲੱਗਿਆ ਪੋਡਕਾਸਟ, ਗੱਲਾਂ ਸੁਣ ਕੇ ਬਹੁਤ ਅੱਛਾ ਲੱਗਿਆ ਤਰੁਣ ਦੀਆਂ। ਇੰਟਰਨੈਸ਼ਨਲ ਸਟੂਡੈਂਟ ਦਾ ਇੱਕ ਪੱਖ ਸੁਣਨਾ ਸੀ, ਬਟ ਆਈ ਥਿੰਕ ਤਰੁਣ ਨੇ ਕੁਝ ਲਾਈਫ ਦੇ ਪੱਖ ਸਿਖਾ ਦਿੱਤੇ। ਮੈਂ ਅਗੇਨ ਇਹੀ ਕਹਾਂਗਾ, ਜੇ ਤੁਸੀਂ ਇਸ ਐਪੀਸੋਡ ਦੇ ਕਿਸੇ ਪਾਰਟ ਨਾਲ ਵੀ ਕਨੈਕਟ ਕਰ ਸਕਦੇ ਹੋ, ਮੇਰੇ ਅਕੋਰਡਿੰਗ ਆਈ ਥਿੰਕ ਇੱਕ ਪੇਰੈਂਟਸ ਦਾ ਪਾਰਟ ਜੋ ਮੈਂ ਸੋਚਿਆ ਵੀ ਨਹੀਂ ਸੀ ਕਿ ਇਸ ਐਪੀਸੋਡ ਦਾ ਇੱਕ ਜਸਟ ਬਣ ਜਾਏਗਾ। ਜੇ ਤੁਸੀਂ ਉਹਨੂੰ ਕਨੈਕਟ ਕਰਦੇ ਹੋ, ਇਹੋ ਜਿਹੇ ਹੋਰ ਐਪੀਸੋਡਸ, ਇਹੋ ਜਿਹੇ ਹੋਰ ਸੋਲ ਟਾਕ ਦੀਆਂ ਗੱਲਾਂ, ਤੁਹਾਡੀਆਂ ਰੂਹ ਦੀਆਂ ਗੱਲਾਂ ਨਾਲ ਸਾਡੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।